इसी दफ्तर को बना है बूटा सिंह ने अपना चुनावी दफ्तर, और यहीं से शुरुआत करेगा वो एमएलए बख्तावर सिंह के खिलाफ एक चुनावी दंगल की। एक तरफ होगा पैसा और दूसरी तरफ होगा दिमाग। अब देखना ये है कि किसके खुलेंगे भाग। मेरे वीरो, जिमें के थोनू पता ही है कि वोटां दा माहौल है, एक पासे पैसे वाले ने ते नशे वाले ने, दूजे पासे असी थोड़े प्यार वाले ते सच्चाई वाले हाँ। जे थोनू कोई सोने दे गलास च जहर पा के प्यावे ओ पियोंगे, जां फिर मिट्टी दे कुजे च कोई लस्सी लई फिरदा होवे ओ पियोंगे। मेरे वीरो, अज लोड़ आपां नू इन्हां तों खेड़ा छड़ाइए, जिहड़े आपां नू पिछले 67-68 साल तो लुट्टी जांदे ने, कुछ नहीं बनिया, उत्थी खड़ियां ने सारियां समस्यावां। बूटा सिंह जिंदाबाद, बूटा सिंह जिंदाबाद। बहुत बहुत मेहरबानी। इन्हां नू पैसे नाल ते धक्के शाहियां नाल जित्तण दी आदत पै गई। किसे शायर ने लिखिया कि जालमो लोकां दे जीवन रुख नू हत्थी टक्के ना मारो, साहां दे दाणे चब्बो फक्के ना मारो, बाल खिडौने वेंदा ए तां की होया, आपे तुर जावेगा धक्के ना मारो। जित लेना ते खो लेना एक बराबर नहीं हुंदा, दुखियां नाल तां साडे जक्के ना मारो। बूटा सिंह जिंदाबाद, बूटा सिंह जिंदाबाद। मेरे वीरो, 2 मिनट पहला मेरी फाटक दे परले पासे भी रैली बहुत कामयाब रही है, जिमें के तो बस इसे तरह 15 मिनट पहला फाटक ला देगा, ठीक है? थैंक यू। आज पता लग गया 12 घंटे च 35 ट्रेनां लंघ दियां ने, माल गड्डियां ने गला बिठाता। किन्नी वार क्या पंगा ना लिया कर, ना लिया कर, पर मेरी सुनदा किथे आ? बड़ा आ बराक ओसामा। ओ बराक ओसामा नहीं, बराक ओबामा ओसामा लदेन है। हाँ, जो भी है तो दोनों ही मशहूर ना। ओए शकल नहीं चंगी, गल तां चंगी कर लिया कर। आए हाय, गल्लां तां सिर्फ तू ही चंगियां करदा, पूरी दुनिया च तू ही चंगा रह गया। मेरे तो नहीं पकाइयां जांदियां रोटियां, तेरियां तां तेरे नाल दोनों बेलणां दियां। वड्डा आ ना, मैं तां कहिंदी भुखे मरो तन्ना हजारे वांगू। ओ तन्ना हजारे नहीं, ओ अन्ना हजारे है। जो भी है, रहना तां भुख हड़ताल तां ही आ ना। ओ चंगा तू ना पका, तेन तां बहाना चाहिए कम चोर नू, तेरे घर दिया ने तेनू अकल उकल सिखाई नहीं। ना मेरे घर दिया ते चला गया मर जानिया, ना वो दिन भुल गया जदो मेरे घर दिया दिया मिन्ता करदा फिरदा सी कि इस बूटे नू गुलाबो दा रिश्ता दे दियो, इस बूटे ते गुलाब ला दियो। ना उदो मैं तेनू गुलाब लगदी सी, हुण मेरे अंदरों कंडे निकले आए। ओए तू रहण दे, हुण तू गुलाब दा फुल नहीं, हुण तू गोभी दा फुल है। मैनू भी कोई रिश्ते घट नहीं सी, आ जिहड़ी गवांढण अपनी मनजीत कौर ओहदा मैनू 3 वारी रिश्ता आया सी। देख खसमां नू खाणिया, किन्नी वार क्या उस मनजीत कौर दा नाम ना लिया कर, मैनू अग लग जांदी आ। पर नहीं मनदा तू, हुण या तां तू इस घर च रहूंगा या मैं रहूंगी। वे तू क्यों रहूंगा इस घर च, इस घर च मैं रहूंगी। किथे आ, किथे आ मेरा भूखड़ा। चुप चुप चुप, बेकाबू होगी। ओए रुक,
ਬੂਟ ਨਹੀਂ ਪੈਂਦਾ। ਔਰ ਜਾਣਿਆ ਤੂੰ ਦੋ ਦੋ ਭੂਕਣੇ ਲਈ ਫਿਰਦਾ। ਇਹ ਭੂਕਣਾ ਨਹੀਂ ਹੈਗਾ ਜੀ, ਉਹ ਭੂਕਣਾ ਨਹੀਂ ਹੈਗਾ ਜੀ, ਇਹ ਮੈਨੂੰ ਪਤਾ ਤੰਬੂਕ ਹੈ। ਤੰਬੂਕ ਨਹੀਂ ਬੰਦੂਕ ਹੈ। ਔਰ ਜੋ ਵੀ ਹੈ ਨਿਕਲਦੀ ਤਾਂ ਚੋਂ ਗੋਲੀ ਆ ਨਾ। ਉਹ ਪੈਣ ਬਣ ਕੇ ਛੱਡਦੇ ਸਰਕਾਰੀ ਆ, ਮੌਕੇ ਤੇ ਚੱਲਦੀ ਨਹੀਂ ਹੁੰਦੀ। ਅੱਛਾ ਹਾਂ, ਫਿਰ ਇਹਦੇ ਨਾਲੋਂ ਤਾਂ ਮੇਰਾ ਭੂਕਣਾ ਹੀ ਚੰਗਾ। ਉਹ ਨਿਕਲ ਚੱਲ ਓਏ, ਭੂਕਣਾ ਨਹੀਂ ਤਾਂ ਘੋਟਣਾ ਹੀ ਸਹੀ। ਘਰ ਜਾ, ਓਏ ਕਿੱਥੇ ਗਿਆ? ਓਏ ਰੁਕ ਜਾ ਓਏ ਕੁੱਤਾ, ਤੁਹਾਡੀ ਚਟਨੀ ਵੱਡਾ ਆ ਬਾਡੀਗਾਰਡ। ਮੈਂ ਕਹਿੰਦੀ ਆ ਮਰ ਜਾ, ਐਸੀ ਕਲੱਛਣੀ ਗਵਾਂਢਣ ਜਿਹਦੇ ਕਰਕੇ ਮੇਰੇ ਘਰ 'ਚ ਰੋਜ਼ ਕਲੇਸ਼ ਹੁੰਦਾ। ਹੇ ਵਾਹਿਗੁਰੂ, ਜਿਸ ਦਿਨ ਇਹ ਮਨਜੀਤ ਕੌਰ ਮਰੂਗੀ ਨਾ, ਉਸ ਦਿਨ ਮੈਂ ਪੂਰੇ 1100 ਰੁਪਏ ਦਾ ਪ੍ਰਸ਼ਾਦ ਚੜਾਉਂਗੀ। ਸ਼ਤਾਨਣ ਨੂੰ ਯਾਦ ਕੀਤਾ, ਸ਼ਤਾਨਣ ਹਾਜ਼ਰ। ਨਹੀਂ ਹੱਥ ਨਾ ਲਾਈ ਮੇਰੇ ਸੂਟ ਨੂੰ, ਕਲੈਣੀ ਨਾ ਹੋਵੇ ਤਾਂ। ਐਨੀ ਗੰਦੀ ਚੀਜ਼ ਨੂੰ ਮੈਂ ਹੱਥ ਵੀ ਨਹੀਂ ਲਾਉਂਦੀ। ਆ ਕੀ ਜਾਦੂ ਟੋਣੇ ਕਰ ਕਰ ਮੇਰੇ ਘਰੇ ਸੁੱਟੀ ਜਾਂਦੀ ਆ। ਨਹੀਂ ਜਾਦੂ ਟੂਣਾ ਮੈਂ ਨਹੀਂ ਕੀਤਾ, ਇਹ ਤਾਂ ਹਵਾ ਨਾਲ ਡਿੱਗਿਆ। ਹਵਾ ਨਾਲ ਤੂੰ ਤਾਂ ਡਿੱਗੀ ਨਹੀਂ, ਡੈਣ ਨਾ ਹੋਵੇ ਤਾਂ। ਨਹੀਂ ਮੈਂ ਤਾਂ ਜਦੋਂ ਡਿੱਗੂ ਤੇਰੇ ਤੇ ਡਿੱਗੂ, ਦੇਖੀ ਜੇ ਖੁਰਚਣੇ ਨਾਲ ਇਕੱਠੀ ਨਾ ਕੀਤੀ, ਫੇਰ ਵੇਖੀ ਪਛਾਣੀ ਵੀ ਨਹੀਂ ਜਾਣੀ। ਰਾਤ ਵੀ ਰੇਲ ਗੱਡੀਆਂ ਨਾਲ ਹੀ ਕੱਟਣੀ ਪਊ। ਲੋ ਮੈਂ ਤਾਂ ਆਪਣਾ ਪ੍ਰਬੰਧ ਕਰ ਲਿਆ ਤੇ ਤੁਸੀਂ ਆਪਣਾ ਪ੍ਰਬੰਧ ਸੌਣ ਦਾ ਕਰ ਲੋ। ਅਸੀਂ ਇੱਥੇ ਸੌਵਾਂਗੇ? ਇੱਥੇ ਨਹੀਂ, ਤੁਹਾਡਾ ਮੋਤੀ ਮਹਿਲ 'ਚ ਬੈੱਡ ਲਵਾ ਦਿੰਦੇ ਹਾਂ। ਅਸੀਂ ਇੱਥੇ ਸੌਵਾਂਗੇ। ਸਾਲੇ ਨਖਰੇ ਤਾਂ ਐਂ ਕਰਦੇ ਆ ਜਿਵੇਂ ਵਾਜਪਾਈ ਦੇ ਗਨਮੈਨ ਹੋਣ। ਜਿੱਥੇ ਤੁਹਾਡਾ ਬਾਸ ਸੌਂਗਾ ਉੱਥੇ ਸੌਣਾ ਪਊਗਾ। ਓ ਚਾਲ ਹੀ ਰੇੜੀ ਆ, ਸਵੇਰੇ 7:30 ਵਜੇ ਇੱਕ ਚਾਹ ਦਾ ਕੱਪ ਤੇ 2 ਮੱਠੀਆਂ ਲੈ ਆਇਓ ਮੇਰੇ ਵੱਲ। ਬੈਂਚ ਠੀ ਸੁਣ ਲਿਆ, ਸਵੇਰੇ 7:30 ਵਜੇ ਚਾਹ ਦਾ ਕੱਪ ਤੇ 2 ਮੱਠੀਆਂ ਲੈ ਕੇ ਆਉਣੀਆਂ। ਹੁਣ ਕਿਵੇਂ ਕਰੀਏ ਆਪਾਂ? ਕੀ ਕਰੀਏ ਬਈ, ਡਿਊਟੀ ਤੇ ਕਰਨੀ ਪੈਣੀ, ਛੋਟੇ ਛੋਟੇ ਬੱਚੇ ਆ। ਉਹ ਜਨਾਬ ਚੱਲ ਪਾਲ ਫਿਰ। ਓ ਦੇਖੋ ਉੱਧਰ ਦਰਾਂ ਤੇ ਮਿਲਖਾ, ਕਿਵੇਂ ਸਾਲੇ ਫੜਲੋ ਮਾਰ ਕੇ ਪਹਿਲਾਂ ਪਾਉਂਦੇ ਫਿਰਦੇ ਨੇ। ਤੁਸੀਂ ਤਾਂ ਇਹਨਾਂ ਦੀ ਡਿਊਟੀ ਉਮੀਦਵਾਰ ਨਾਲ ਆਈ ਸੀ। ਜੇ ਸਰ ਉਮੀਦਵਾਰ ਨੂੰ ਕੁਝ ਹੋ ਗਿਆ, ਸਾਰੇ ਥਾਣੇ ਨੂੰ ਸਸਪੈਂਡ ਕਰਾਉਣਗੇ ਸਾਲੇ। ਉਹ ਕੀ ਵੇਖਦਾ ਫਿਰਦਾ ਹੁਣ? ਤੁਸੀਂ ਡਿਊਟੀ ਲਈ ਸਾਲੇ ਮੌਜਾਂ ਕਰਦੇ ਫਿਰਦੇ ਨੇ, ਦੇਖ ਤਾਂ। ਓਏ ਕਿੱਥੇ ਤੁਰੇ ਫਿਰਦੇ ਹੋਏ? ਜਨਾਬ ਤੁਹਾਡੀ ਡਿਊਟੀ ਤਾਂ ਮੈਂ ਉਮੀਦਵਾਰ ਨਾਲ ਲਾਈ ਸੀ ਓਏ। ਉਮੀਦਵਾਰ ਨਾਲ ਹੀ ਆ ਜੀ। ਉਹ ਕਿੱਥੇ ਆ? ਆ ਪਿਆ ਜੀ, ਪਤਾ ਨਹੀਂ ਕਿਹਦੀ ਰਜਾਈ ਲਈ ਵੱਡਾ ਕੇਜਰੀਵਾਲ। ਪੁੱਛੋ ਨਾ ਜੀ ਅਸੀਂ ਕਿਹੜੇ ਹਾਲਾਤਾਂ 'ਚ ਤੁਰੇ ਫਿਰਦੇ ਹਾਂ। ਇਹਦੇ ਘਰੋਂ ਆਏ ਭੱਜ ਕੇ ਜੇ ਪਿੰਡ 'ਚੋਂ ਰਾਤ ਨੂੰ ਕਾਲੇ ਕੱਛੇ ਲੈ ਭੱਜਦੇ ਹੁੰਦੇ ਨੇ, ਨਾ ਰੋਟੀ ਨਾ ਪਾਣੀ। ਆਪ ਜਿੱਥੇ ਮਰਜ਼ੀ ਫੂਕ ਮਾਰ ਕੇ ਸੌ ਜਾਂਦਾ, ਸਾਨੂੰ ਕਹਿੰਦਾ ਲੋ ਵੀ ਮੈਂ ਤੇ ਆਪਣਾ ਇੰਤਜ਼ਾਮ ਕਰ ਲਿਆ, ਹੁਣ ਤੁਸੀਂ ਆਪਣਾ ਇੰਤਜ਼ਾਮ ਆਪ ਕਰ ਲਓ। ਹੁਣ ਦੱਸੋ ਇੰਨੀ ਰਾਤ 'ਚ ਅਸੀਂ ਕਿੱਥੇ ਟੈਂਟ ਲਾ ਲਈਏ ਜੀ? ਜਨਾਬ ਨੂੰ ਉਹਨੂੰ ਆਪਾਂ ਹੱਥ ਨਹੀਂ ਲੈਣਾ ਜਨਾਬ। SHO ਚਪੇੜਾਂ ਵਾਲਾ ਐਵੇਂ ਨਹੀਂ ਕਹਿੰਦੇ। ਪਰ ਜਨਾਬ ਸਮਝਦੇ ਕਿਉਂ ਨਹੀਂ, ਆਪਣੀਆਂ ਚਪੇੜਾਂ ਲੈਖੀਆਂ ਤਾਂ ਕਾਨੂੰਨ ਨੇ ਬੰਨੀਆਂ ਹੋਈਆਂ। ਮੈਂ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦਾ ਹਾਂ, ਭਾਵਨਾਵਾਂ ਤੇ ਥੋੜਾ ਕੰਟਰੋਲ ਕਰੋ। ਦੇਖੋ ਇਲੈਕਸ਼ਨ ਵਾਲੇ ਦਿਨ 5 ਵਜੇ ਤੱਕ ਹੈਗਾ ਉਮੀਦਵਾਰ ਜੀ, ਉਦੋਂ ਤੱਕ ਆਪਾਂ ਨੂੰ ਇਹਦੀ ਹਿਫਾਜ਼ਤ ਕਰਨੀ ਪੈਣੀ ਹੈ। ਠੀਕ ਹੈ ਜੀ, ਹਾਰੇ ਨੇ ਜਾਣਾ ਹੀ ਆ। ਠੀਕ ਹੈ ਜੀ, 5:05 ਚ ਆਪਣੀਆਂ ਚਪੇੜਾਂ ਫ੍ਰੀ ਨੇ, ਤੁਸੀਂ ਕਰੋ ਡਿਊਟੀ, ਸਵੇਰੇ ਲਾਉਣੇ ਹਿਸਾਬ। ਠੀਕ ਹੈ, ਆਓ ਚੱਲੀਏ। ਅੱਛਾ ਪੱਟੀ ਮੇਸ, ਉਹ ਤੇਰੀ ਪੱਟੀ ਮੇਸ। ਬੱਚਾ ਜੀ ਠੰਡ ਲੱਗੀ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਉਹ ਦਾਰਿਆ ਹੁਣ ਕੀ ਕਰੀਏ ਓਏ। ਚਲ ਆ ਜਾ ਮਿਲ ਕੇ ਆਵੇ, ਸੌ ਜਾ ਗਨ ਦਾ ਸਰਾਣਾ ਲਾ ਕੇ, ਚਲ ਇਧਰਲੇ ਪਾਸੇ ਪੈ ਜਾ। ਓਏ ਠੀਕ ਆ ਭਰਾਵਾ,
ਡਿਊਟੀ ਤੇ ਕਰਨੀ ਪੈਣੀ ਆ, ਜਵਾ ਕਿਉਂ ਪਾਲਨੇ ਆ। ਚੰਗਾ ਬੇਦਾਰਿਆ ਗੁੱਡ ਨਾਈਟ। ਸਾਲਿਆ ਗੁੱਡ ਨਾਈਟ ਨੂੰ ਸੀਐਮ ਹਾਊਸ ਪਿਆ ਅਖੇ ਗੁੱਡ ਨਾਈਟ। ਅੱਜ ਪਤਾ ਲੱਗਿਆ ਰਾਤਾਂ ਠੰਡੀਆਂ ਹੀ ਬੜੀਆਂ ਨੇ। ਪੀਏ ਓ ਪੀਏ। ਤੁਸੀਂ ਪੀਓ ਜੀ, ਮੰਗਲਵਾਰ ਨੂੰ ਮੈਂ ਪੀਂਦਾ ਨਹੀਂ। ਸਾੜਿਆ ਮੈਂ ਤੈਨੂੰ ਬੁਲਾ ਰਿਹਾ, ਆਫਰ ਨਹੀਂ ਕਰ ਰਿਹਾ। ਪਾ। ਓ ਅੱਛਾ ਅੱਛਾ ਅੱਛਾ, ਮੈਂ ਸਮਝਿਆ ਜੀ ਜਿਵੇਂ ਤੁਸੀਂ ਮੈਨੂੰ ਕਹਿ ਰਹੇ ਆ ਵੀ ਆ ਪੀਏ, ਦੋਵੇਂ ਬੈਠ ਕੇ ਪੀਏ। ਕਈ ਵਾਰੀ ਮੈਨੂੰ ਨੀਵਾਂ ਵੀ ਸੁਣ ਜਾਂਦਾ ਜੀ। 35% ਵਿਸਕੀ ਤੇ ਹੁਣ 65% ਸੋਡਾ। ਜੀ ਜੀ। ਵਾਹ ਜੀ ਵਾਹ, ਫਿਰ ਤਾਂ ਵਿਸਕੀ ਦਾ ਜੋ ਮਜ਼ਾ ਆਉਂਦਾ ਹੈ। ਐਕਸਾਈਜ਼ ਮੰਤਰੀ ਅਕਸਰ ਇਹ ਕਹਿੰਦੇ ਨੇ ਕਿ ਵੱਡਾ ਮੂੰਹ ਛੋਟੀ ਗੱਲ ਕਰਨ ਲੱਗੇ ਨੇ। ਕਦੇ ਡਿਪਟੀ ਸੀਐਮ ਕਹਿੰਦੇ ਨੇ, ਕਦੇ ਤੁਸੀਂ ਕਹਿੰਦੇ ਹੋ ਐਕਸਾਈਜ਼ ਮਿਨਿਸਟਰ ਕਹਿੰਦੇ ਨੇ, ਕਦੇ ਆਪਣੇ ਮੂੰਹੋਂ ਵੀ ਕੁਝ ਕਿਹਾ ਕਰੋ ਜੀ। ਮੈਂ ਕਹਿਣਾ ਕਹੋ। ਉਹ ਬੇਸ਼ਰਮਿਆ, ਬਕਵਾਸ ਬੰਦ ਕਰ। ਹੁਣ ਦੱਸ ਅੱਜ ਦਾ ਦਿਨ ਕਿਵੇਂ ਰਿਹਾ? ਅੱਜ ਦਾ 20 ਲੱਖ ਦਾ ਬਜਟ ਹੈ ਜੀ। ਸ਼ਰਾਬ ਜਿਹੜੀ ਆ ਪਿੰਡ ਪਿੰਡ ਪਜਾਤੀ, ਭੁੱਕੀ ਵੀ ਟਿਕਾਣੇ ਲਾਤੀ ਜੀ, ਤੇ ਆ ਸਟੀਲ ਦੇ ਭਾਂਡਿਆਂ ਦਾ ਟਰੱਕ ਜੀ ਦਿੱਲੀ ਤੋਂ ਚੱਲਿਆ ਹੋਇਆ, ਰਾਤੋ ਰਾਤ ਪਹੁੰਚ ਜੂਗਾ ਜੀ। ਜਿੰਨੀਆਂ ਵੀ ਆ ਗਰੀਬ ਕਲੋਨੀਆਂ ਨੇ ਸਾਰੀਆਂ ਨੂੰ ਸਟੀਲੋ ਸਟੀਲ ਕਰ ਦਿਆਂਗੇ, ਸਟੇਨਲੈਸ। ਇਹ ਚੋਂ ਪ੍ਰਚਾਰ ਦਾ ਤਰੀਕਾ ਨਵਾਂ ਸੋਚੋ। 60 ਸਾਲ ਪੁਰਾਣਾ, ਉਹੀਓ ਸਿੰਗਰ, ਉਹੀਓ ਡਾਂਸਰ, ਉਹੀਓ ਭਾਸ਼ਣ, ਹੈਂ? ਨਵਾਂ ਤਰੀਕਾ ਕੀ ਸੋਚੀਏ ਜੀ? ਸਿਆਣੇ ਕਹਿੰਦੇ ਆ ਜਿਹੜੇ ਰਾਹ ਚੱਲਦੇ ਹੁਣ ਉਹਨਾਂ ਤੇ ਹੀ ਚੱਲੇ ਰਹਿਣਾ ਚਾਹੀਦਾ। ਨਹੀਂ ਹੋਗੀ ਇੱਕ ਆਮ ਆਦਮੀ ਕੇ ਕੰਪਿਊਟਰ ਜੈਸੇ ਰੇਲ ਸੇ ਤੇਜ਼ ਦਿਮਾਗ ਕੀ, ਜਿਸਨੇ ਬਿਨਾ ਕੋਈ ਪੈਸਾ ਖਿਲਾਏ, ਬਿਨਾ ਆਮ ਪਬਲਿਕ ਕੋ ਤੰਗ ਕੀਏ, ਨਿਕਾਲਾ ਇਲੈਕਸ਼ਨ ਕੈਂਪੇਨ ਕਾ ਇੱਕ ਨਯਾਬ ਤਰੀਕਾ। ਬੂਟਾ ਸਿੰਘ ਨੇ ਰੇਲਵੇ ਫਾਟਕ ਪਰ ਖੜੀ ਆਮ ਜਨਤਾ ਕੋ ਯੂਜ਼ ਕੀਆ ਉਸਨੇ ਆਪਣੇ ਇਲੈਕਸ਼ਨ ਕੈਂਪੇਨ ਕੇ ਲੀਏ। ਕੈਮਰਾਮੈਨ ਟੋਨੀ ਕੇ ਸਾਥ ਮੈਂ ਨੀਰਵ ਗੁਪਤਾ ਗੁੱਤ ਵਾਲਾ ਲੇਕਰ ਆਉਂਗਾ ਔਰ ਸਨਸਨੀਖੇਜ਼ ਖਬਰੇ। ਲੇਕਿਨ ਜੋ ਪ੍ਰਚਾਰ ਏਦਾਂ ਥੋੜੀ ਹੁੰਦਾ ਹੈ, ਉਹ ਨਾੜੀ ਨੇ। ਪਰ ਆਈਡੀਆ ਘੈਂਟ ਹੈ ਜੀ। ਬਕਵਾਸ ਬੰਦ ਕਰ, ਆਈਡੀਆ ਘੈਂਟ ਹੈ। ਇਹ ਦੱਸ ਲਵਲੀਨ ਕਿੱਥੇ? ਉਹ ਤਾਂ ਜੀ ਆਪਣੀ ਫਰੈਂਡ ਦੇ ਬਰਥਡੇ ਤੇ ਗਈ ਹੋਈ ਹੈ ਜੀ। ਕਿਹੜੀ ਫਰੈਂਡ? ਅੱਜ ਕੱਲ੍ਹ ਦੀ ਜਨਰੇਸ਼ਨ ਦਾ ਪਤਾ ਲੱਗਦਾ ਜੀ, ਸਾਲ 'ਚ 4-4 ਤਾਂ ਬਰਥਡੇ ਮਨਾਉਂਦੇ ਆ। ਉਹ ਕਹਿੰਦੇ ਨਹੀਂ ਹੁੰਦੇ ਟੂ ਮੈਨੀ ਹੈਪੀ ਰਿਟਰਨ ਆਫ ਦਾ ਡੇ, ਹੈਪੀ ਬਰਥਡੇ। ਓਏ ਰੱਖ ਇੱਥੇ। ਕਿਉਂ ਜੀ? ਇਹ ਸ਼ਰਾਬ ਦੇ ਨਾਲ ਦਾ ਪੈਕੇਜ ਹੈ। ਤੂੰ ਮੰਗਲਵਾਰ ਸ਼ਰਾਬ ਨਹੀਂ ਪੀਂਦਾ ਨਾ? ਨਹੀਂ ਜੀ। ਤੇ ਫਿਰ ਨਮਕੀਨ ਕਿਉਂ ਖਾ ਰਿਹਾ? ਰੱਖ ਰੱਖ। ਹੁਣ ਰੂਪਨ, ਮੈਂ ਤੈਨੂੰ ਕਿੰਨੀ ਵਾਰ ਸੌਰੀ ਬੋਲਾਂ, ਮੈਂ ਤਾਂ ਆਪੇ ਹੀ ਬਹੁਤ ਪਰੇਸ਼ਾਨ ਹਾਂ। ਇੱਕ ਪਾਸੇ ਮੇਰਾ ਪਿਆਰ ਹੈ ਤੇ ਦੂਜੇ ਪਾਸੇ ਮੇਰੇ ਪਾਪਾ। ਓਹੋ, ਇਹਦੇ ਵਿੱਚ ਤੇਰੀ ਕੋਈ ਗਲਤੀ ਨਹੀਂ ਹੈਗੀ, ਨਾਲੇ ਮੈਂ ਤੈਨੂੰ ਇਸ ਵਾਸਤੇ ਥੋੜਾ ਇੱਥੇ ਬੁਲਾਇਆ। ਤਾਂ ਫਿਰ ਤੂੰ ਮੇਰਾ ਨਵਾਂ ਪਲਾਨ ਸੁਣ। ਪਲਾਨ? ਹਾਂ। ਹੁਣ ਕਿਹੜਾ ਪਲਾਨ ਆ? ਮੈਂ ਤੇਰੇ ਪਾਪਾ ਦੇ ਖਿਲਾਫ ਆਪਣੇ ਬਾਈ ਨੂੰ ਇਲੈਕਸ਼ਨ 'ਚ ਖੜਾ ਕਰ ਦਿੱਤਾ। ਹਾਂ। ਗੋਡ, ਹੁਣ ਇਹ ਕਿਹੜਾ ਨਿਆ ਸਿਆਪਾ ਪਾਉਣ ਲੱਗੇ ਹੋ ਤੁਸੀਂ ਮੇਰੀ ਜਾਨ ਨੂੰ? ਤੂੰ ਇਹ ਸਭ ਛੱਡ, ਤੂੰ ਮੈਨੂੰ ਇੰਨਾ ਦੱਸ, ਤੂੰ ਮੇਰੇ 'ਤੇ ਵਿਸ਼ਵਾਸ ਕਰਦੀ ਹੈ ਨਾ? ਇਹ ਸਾਰੀ ਗੇਮ ਮੈਂ ਸਿਰਫ ਤੇ ਸਿਰਫ ਤੇਰੇ ਪਿਆਰ ਵਾਸਤੇ ਖੇਡ ਰਿਹਾ। ਤੂੰ ਇਹ ਦੱਸ, ਤੂੰ ਮੇਰਾ ਸਾਥ ਦੇਵੇਂਗੀ? ਨਾ ਬਾਬਾ ਨਾ, ਮੈਂ ਪਾਪਾ ਦੇ ਖਿਲਾਫ਼ ਨਹੀਂ ਜਾ ਸਕਦੀ, ਮੈਨੂੰ ਤਾਂ ਆਪਣੀ ਜਾਨ ਪਿਆਰੀ ਆ। ਉਹ ਬਾਬਾ, ਤੂੰ ਟੈਨਸ਼ਨ ਕੋ ਲੈਣੀ ਹੈ, ਉਹ ਮੈਂ ਸਾਰਾ ਕੁਛ ਸੰਭਾਲ ਲੂੰਗਾ। ਠੀਕ ਹੈ। ਯੋ, ਆਰ ਵੀ ਗੋਇੰਗ ਟੂ ਆਰਡਰ ਔਰ ਨਾ? ਉਹ ਇੱਕ ਗੱਲ ਕੰਨ ਖੋਲ ਕੇ ਸੁਣ ਲਓ ਮੇਰੀ ਵੱਡਿਆ ਉਮੀਦਵਾਰ ਜੀ, ਤੂੰ ਸਾਡੇ ਮੁਲਾਜ਼ਮਾਂ ਨੂੰ ਕੀਤਾ ਵਾ ਤੰਗ, ਆਪਣੀ ਘਰਵਾਲੀ ਨਾਲ ਲੜ ਕੇ ਕਦੇ ਕਿਤੇ ਜਾ ਕੇ ਸੌ ਜਾਂਦਾ, ਕਦੇ ਕਿਤੇ ਜਾ ਕੇ ਸੌ ਜਾਂਦਾ, ਤੇਰੇ ਕਰਕੇ ਸਾਡੇ ਮੁਲਾਜ਼ਮਾਂ ਨੂੰ ਨਮੋਨੀਆ ਹੋਇਆ ਪਿਆ। ਇਹ ਕੀ ਓਏ ਜਨਾਬ, ਨਮੂਨੀਆ ਦੇ ਸਬੂਤ ਆ, ਮੇਰੀਆਂ ਰਿਪੋਰਟਾਂ ਸੋਈ ਦੀਆਂ ਨੇ ਜੀ। ਆ ਦੇਖ ਲਿਆ, ਹਾਲਾਂਕਿ ਮੈਨੂੰ SHO ਚਪੇੜਾਂ ਵਾਲਾ ਕਹਿੰਦੇ ਨੇ, ਤੂੰ ਹੈਗਾ MLA ਦਾ ਉਮੀਦਵਾਰ, ਕਾਨੂੰਨ ਨੇ ਮੇਰੇ ਹੱਥ ਬੰਨੇ ਹੋਏ ਆ, ਨਹੀਂ ਤਾਂ ਤੂੰ ਮੇਰੇ ਅੱਗੇ ਹੱਥ ਬੰਨਣੇ ਸੀ। ਜਨਾਬ ਜਾਣ ਦਿਓ, ਜਨਾਬ ਜਾਣ ਦਿਓ, ਜਨਾਬ ਤੁਸੀਂ ਉਹ ਜਾਣ ਦਿਓ ਜਨਾਬ, ਮੈਨੂੰ ਪਤਾ ਤੁਹਾਡੇ ਅੰਦਰਲਾ ਪੁਲਸੀਆ ਗੁੱਜਾ ਮਾਰਦਾ, ਪਰ ਥੋੜਾ ਕੰਟਰੋਲ ਕਰੋ, ਮੈਂ ਤੁਹਾਡੀ ਭਾਵਨਾਵਾਂ ਦੀ ਕਦਰ ਕਰਦਾ ਹੈ, ਜਜ਼ਬਾਤਾਂ ਤੇ ਕਾਬੂ ਰੱਖਿਆ ਕਰੋ। ਅਸਲ 'ਚ ਜਨਾਬ ਤੁਹਾਡਾ ਕਸੂਰ ਨਹੀਂ ਜੀ, ਤੁਸੀਂ ਕਦੇ ਆਮ ਬੰਦੇ ਦੀ ਰਾਖੀ ਕੀਤੀ ਹੋਈ ਨਹੀਂ ਜੀ, ਤਾਂ ਕਰਕੇ ਤੁਹਾਨੂੰ ਔਖਾ ਔਖਾ ਜਿਹਾ ਲੱਗੀ ਜਾਂਦਾ।
ਤੁਸੀਂ ਤਾਂ ਹੁਣ ਤੱਕ ਲਾਲ ਬੱਤੀਆਂ ਵਾਲੇ ਜਾਂ ਵੱਡੀਆਂ ਵੱਡੀਆਂ ਕੋਠੀਆਂ ਮੂਹਰੇ ਤੰਬੂ ਲਾ ਕੇ ਬੈਠੇ ਰਹਿੰਦੇ ਹੋ ਜੀ। ਜਿਹੜੇ ਬੰਦਿਆਂ ਨੂੰ ਪਹਿਲਾਂ ਤੁਸੀਂ ਲੁੱਟਾਂ ਖੋਹਾਂ 'ਚ ਜਾਂ ਕਤਲਾਂ 'ਚ ਭਾਲਦੇ ਰਹਿੰਦੇ ਹੋ, ਉਹ ਕਿਤੇ ਬੋਟਾ ਬੂਟਾ 'ਚ ਖੜੇ ਹੋ ਕੇ ਜਿੱਤ ਜਾਂਦੇ ਨੇ, ਬਾਅਦ 'ਚ ਤੁਸੀਂ ਉਹਨਾਂ ਦੀ ਰਾਖੀ ਕਰਨ ਲੱਗ ਜਾਂਦੇ ਹੋ। ਭਾਸ਼ਣ ਕਰ ਆਪਣਾ ਬੰਦ। ਮੈਂ ਹੁਣ ਇੱਦਾਂ ਕਰਦਾ, ਤੇਰੇ ਸੌਣ ਦਾ ਪ੍ਰਬੰਧ ਕਰ ਦਿੰਦਾ ਇੱਥੇ, ਨਾਲੇ ਮੈਂ ਲਾਂਗੜੀ ਨੂੰ ਕਹਿ ਕੇ ਤੇਰੀ ਰੋਟੀ ਦਾ ਪ੍ਰਬੰਧ ਵੀ ਕਰ ਦਿੰਦਾ। ਉਹ ਤਾਂ ਠੀਕ ਹੈ ਜੀ, ਪਰ ਇੱਕ ਗੱਲ ਆਪਾਂ ਪਹਿਲਾਂ ਖੋਲ ਲਈਏ, ਬਾਅਦ 'ਚ ਐਵੇਂ ਕੋਈ ਫਿਰ ਗਲਤ ਫਹਿਮੀ 'ਚ ਨਹੀਂ ਰਹਿੰਦੀ ਜੀ। ਉਹ ਕੀ ਹੈ? ਰੋਟੀ ਤੋਂ ਪਹਿਲਾਂ ਮੈਂ ਇੱਕ ਲੰਡੂ ਜਾਂ ਪੈਗ ਵੀ ਲਾ ਸਕਦਾ ਜੀ। ਹੈਂ? ਨਾ, ਅਸੀਂ ਇੱਥੇ ਠੇਕਾ ਖੋਲਿਆ। ਪਰ ਠਾਣਾ ਤਾਂ ਖੋਲਿਆ ਨਾ ਜੀ, ਇਹ ਤਾਂ ਬਾਹਰ ਸਾਰੇ ਮਸ਼ਹੂਰ ਹੈ ਜੀ, ਵੀ ਜੇ ਠੇਕੇ ਬੰਦ ਹੋਣ ਫਿਰ ਠਾਣਿਓ ਮਿਲ ਜਾਂਦੀ ਹੈ ਜੀ। ਓਏ ਤੂੰ ਬਚਲਾ ਮੇਰੇ ਕੋਲੋਂ, ਬਚਲਾ ਮੈਂ ਕਹਿੰਦਾ ਬਚਲਾ ਮੇਰੇ ਕੋਲੋਂ। ਵੋਟਾਂ ਵਾਲੇ ਦਿਨ 5:05 ਹੋ ਲੈਣ ਤੇ ਸ਼ਾਮ ਦੇ, ਤੈਨੂੰ ਫਿਰ ਮੈਂ ਦੱਸੂ ਬਈ ਠੇਕੇ ਤੇ ਥਾਣੇ 'ਚ ਫਰਕ ਕੀ ਹੁੰਦਾ। ਜਨਾਬ, ਕਿਉਂ ਸਾਰਾ ਥਾਣਾ ਸਸਪੈਂਡ ਕਰਾਉਣ ਦਾ ਪ੍ਰਬੰਧ ਕਰੀ ਜਾਂਦੇ ਹੋ? ਸਾਡੇ ਤਾਂ ਬੱਚੇ ਵੀ ਹਾਲੇ ਛੋਟੇ ਆ, ਸੋਚਿਆ ਕਰੋ ਕੁਛ। ਬਲਵੀਰ ਜੀ, ਜਨਾਬ ਇੱਦਾਂ ਕਰੋ ਬਈ, ਇਹਦਾ ਮੰਜਾ ਇੱਥੇ ਲਵਾ ਦਿਓ ਤੇ ਮੂਲੀਆਂ ਤੇ ਨੂਣ ਭੁੱਕੇ ਕੇ ਲੰਡੂ ਜਾਂ ਪੈਗ ਪਾ ਦਿਓ। ਜਨਾਬ ਇੱਕ ਗੱਲ ਹੋਰ ਹੈ ਜੀ। ਓਏ ਹੁਣ ਕੀ ਆ, ਹੁਣ ਕੀ ਆ? ਇਹਨੂੰ ਕਦੋਂ ਜਜ਼ਬਾਤਾਂ 'ਤੇ ਕਾਬੂ ਰੱਖੇ ਜੀ, ਕਿਉਂਕਿ ਤੁਹਾਡੇ ਜਜ਼ਬਾਤਾਂ 'ਤੇ ਇਹ ਕਾਬੂ ਕਰ ਲੈਂਦਾ ਜੀ, ਅਤੇ ਤੁਹਾਡੇ ਜਾਣ ਤੋਂ ਬਾਅਦ ਜੇ ਇਹਦੇ ਜਜ਼ਬਾਤ ਬੇਕਾਬੂ ਹੋ ਗਏ ਫਿਰ ਕੌਣ ਕਾਬੂ ਕਰੂਗਾ ਜੀ? ਜਿਵੇਂ ਭੀੜ ਬੇਕਾਬੂ ਵਗੈਰਾ ਹੋ ਜਾਂਦੀ ਹੈ। ਚਲੋ ਮਿਲ ਗਿਆ, ਸੋਈਏ ਵੀ ਕੁਆਟਰ 'ਤੇ ਜਾ ਕੇ ਮੰਜਾ ਡੀਕਦੇ ਯਾਰ। ਚਲੋ ਦਾਰਿਆ, ਮੈਂ ਤਾਂ ਮਹੀਨਾ ਹੋ ਗਿਆ ਆਪਣਾ ਮੰਜਾ ਲਾ ਕੇ ਨੂੰ ਵੇਖਿਆ। ਰੋਪੜ ਕਰਾਲੀ ਖਰੜ ਮੋਹਾਲੀ ਨੌਨ ਸਟੋਪ ਚੱਲੀ ਹੈ, ਆ ਜਾਓ ਵੀ ਆ ਜਾਓ। ਬ੍ਰੋ ਕੀ ਉਹ ਭਾਜੀ ਦਾ ਮਤਲਬ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਟੂਡੈਂਟ ਲੱਗਦੇ ਹੋ? ਪ੍ਰਾਈਵੇਟ ਬੱਸ ਆ, ਪਾਸ ਨਹੀਂ ਚੱਲਣਾ। ਉਹ ਭਾਜੀ, ਅਸੀਂ ਇੱਥੇ ਟਿਕਟਾਂ ਨਹੀਂ ਲੈਣੀਆਂ। ਅੱਛਾ, ਫ੍ਰੀ ਸੇਵਾ ਭਾਲਦੇ ਹੋ? ਜਾਣਾ ਕਿੱਥੇ ਜਨਾਬ ਨੇ? ਜਾਣਾ ਕਿੱਥੇ ਨਹੀਂ ਜੀ, ਸਿਰਫ ਤੁਹਾਡੇ ਨਾਲ ਗੱਲ ਕਰਨੀ ਸੀ। ਕਰੋ। ਭਾਜੀ ਐਤਕੀ ਸਾਡਾ ਬਾਈ ਬੂਟਾ ਸਿੰਘ ਇਲੈਕਸ਼ਨ ਦੇ ਵਿੱਚ ਖੜਾ ਹੋ ਰਿਹਾ। ਅੱਛਾ ਅੱਛਾ, ਵੋਟ ਪਾਉਣੀ ਹੈ, ਪਾ ਦਾਂਗੇ। ਦੱਸੋ ਚੋਣ ਨਿਸ਼ਾਨ ਕੀ ਹੈ? ਵੋਟ ਨਹੀਂ ਪਾਣੀ, ਵੋਟਾਂ ਪਵਾਉਣੀਆਂ ਬ੍ਰੋ। ਜਾਲੀ ਵੋਟਾਂ? ਉਹ ਮੈਂ ਤੁਹਾਨੂੰ ਦੱਸਦਾ, ਬਾਈ ਜੀ ਦੀ ਕੰਪੇਨ ਵਾਸਤੇ ਅਸੀਂ ਉਹਨਾਂ ਦੇ ਨਾਂ ਦੀਆਂ ਟਿਕਟਾਂ 'ਚ ਪਾਈਆਂ ਨੇ। ਅਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਏਰੀਆ ਦੇ ਵਿੱਚ ਬੂਟਾ ਸਿੰਘ ਦੇ ਨਾਂ ਦੀ ਟਿਕਟਾਂ ਆਪਣੇ ਸਵਾੜੀਆਂ ਨੂੰ ਦਿਓ। ਉਹ ਜੋ ਮੇਰਾ ਕੀ ਫਾਇਦਾ? ਸਾਡਾ ਬਾਈ ਇੱਕ ਬਹੁਤ ਇਮਾਨਦਾਰ ਬੰਦਾ ਹੈ, ਜੇ ਇੱਕ ਇਮਾਨਦਾਰ ਬੰਦਾ ਇਸ ਏਰੀਆ ਵਿੱਚ MLA ਬਣ ਜੇ, ਉਹ ਸਾਡਾ ਨਹੀਂ, ਤੁਹਾਡਾ ਨਹੀਂ, ਸਾਰੀ ਪਬਲਿਕ ਦਾ ਫਾਇਦਾ ਹੈ। ਅੱਛਾ, ਕਰ ਦਾਂਗਾ, ਦੇ ਦਿਓ। Here you go, man. ਪਰ ਇੱਕ ਗੱਲ ਦੱਸਾਂ, ਇਹ ਨੇਤਾ ਲੋਕ ਨਾ ਇੱਕ ਵਾਰ ਜਿੱਤ ਕੇ 5 ਸਾਲ ਦਿਖਾਈ ਨਹੀਂ ਦਿੰਦੇ। ਭਾਜੀ ਭਾਜੀ ਭਾਜੀ, ਸਾਡਾ ਬਾਈ ਬਹੁਤ ਆਮ ਹੈ, ਜੇ ਇੱਕ ਵਾਰੀ ਜਿੱਤ ਗਿਆ ਉਹ ਆਮ ਬੰਦਿਆਂ ਵਿੱਚ ਹੀ ਰਹੂਗਾ। ਚਲੋ ਕੋਈ ਨਾ, ਓਕੇ। ਰੋਪੜ ਖੈੜ ਕੰਡਕਟਰ ਤੇ ਕੰਮ ਲੱਗਿਆ, ਪਰ ਆਪਾਂ ਵੀ ਇੱਥੇ ਵਧੀਆ ਕੰਮ ਕਰ ਸਕਦੇ ਹਾਂ ਬ੍ਰੋ। ਕੀ ਵੇਖ ਕਿੰਨੀ ਸਵਾਰੀਆਂ ਨੇ, ਆਪਾਂ ਬੱਸਾਂ 'ਚ ਰੈਲੀ ਕਰ ਸਕਦੇ ਹਾਂ। ਆਈਡੀਆ ਨਾਟ ਬੈਡ, ਮੈਂ ਹੁਣੇ ਬਾਈ ਨੇ ਸਲਾਹ ਕਰਦਾ। ਯੋ ਖਾਲੋ। ਭਾਬੀ ਬਾਈ ਕਿੱਥੇ ਆ? ਖਸਮਾ ਨੂੰ ਖਾਣਾ ਰਾਤ ਤੱਕ ਘਰੇ ਨਹੀਂ ਮੁੜਿਆ। ਰਾਤ ਦਾ ਘਰ ਨਹੀਂ ਆਇਆ? ਬਸ ਫਿਰ ਅੱਜ ਡਿਨਰ 'ਚ ਸਲਾਦ ਹੀ ਖਾਵਾਂਗੇ, ਅਮੀਰਾਂ ਵਾਂਗੂ ਗ੍ਰੀਨ ਸੈਲਡ। ਅੱਛਾ ਗੱਲ ਸੁਣ, ਹਾਂ ਗੇਟ ਗੂਟ ਚੰਗੀ ਤਰ੍ਹਾਂ ਬੰਦ ਕਰ ਦਿਓ ਥਾਣੇ ਦਾ, ਅੱਜ ਕੱਲ੍ਹ ਸ਼ਹਿਰ 'ਚ ਚੋਰੀਆਂ ਬਹੁਤ ਵੱਧ ਗਈਆਂ। ਤੂੰ ਆਰਾਮ ਨਾਲ ਸੌ ਜਾ। ਓਕੇ ਬਈ, ਗੁੱਡ ਨਾਈਟ। ਗੁੱਡ ਨਾਈਟ, ਗੁੱਡ ਨਾਈਟ। 7:30 ਮੈਨੂੰ ਚਾਹ ਦੇ ਨਾਲ ਬਿਸਕੁਟ ਲਿਆ ਦਿਓ, ਗ੍ਰੀਨ ਟੀ। ਪੈ ਜਾ। ਇੰਸਪੈਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੈਂ ਮਿਸਿੰਗ ਕਾਲ ਦੀ ਰਿਪੋਰਟ ਲਿਖਾਉਣ ਆਈ ਆ। ਤੁਹਾਨੂੰ ਅੱਧੀ ਰਾਤ ਕਿਹਨੇ ਮਿਸ ਕਾਲ ਮਾਰਤੀ? ਉਹ ਇਹਨਾਂ ਦਾ ਮਤਲਬ ਹੈ ਮਿਸਿੰਗ ਪਰਸਨ ਦੀ ਰਿਪੋਰਟ। ਉਹ ਜੋ ਵੀ ਹੁੰਦਾ, ਗੁੰਮ ਤਾਂ ਸਾਡਾ ਬੰਦਾ ਹੀ ਹੋਇਆ ਨਾ। ਅੱਛਾ ਅੱਛਾ, ਗੁੰਮਸ਼ੁਦਾ ਰਿਪੋਰਟ ਲਿਖਾਉਣੀ ਹੈ। ਹਾਂ ਜੋ ਵੀ ਹੁੰਦਾ ਲਗਾਓ, ਆਧਾ ਪਤਾ ਲਗਾਓ ਕਿੱਥੇ ਗੁੰਮ ਹੋਇਆ। ਨਾ ਤਾਂ ਪਤਾ ਹੁੰਦਾ ਤਾਂ ਮੈਂ ਆਪਣਾ ਜਾ ਕੇ ਲੱਭ ਲੈਂਦੀ। ਬੀਬੀ ਗੁੱਸੇ ਕਾ ਤੋਂ ਹੋਣੀ ਹੈ, ਮੇਰਾ ਮਤਲਬ ਮੁਹਾਂਦਰਾ ਲਿਖਾਓ ਕਿਹੋ ਜਿਹਾ ਬੰਦਾ ਹੈ। ਮੁਹਾਂਦਰੇ ਨੂੰ ਕੀ ਰੱਖਿਆ, ਨਾ ਬੰਦਿਆਂ ਵਰਗਾ ਬੰਦਾ ਹੈ। ਅੱਛਾ ਚੱਲ ਛੱਡੋ, ਨਾ ਲਿਖਾਓ। ਬੂਟਾ ਸਿੰਘ। ਬੂਟਾ? ਹਾਂਜੀ ਹਾਂਜੀ, ਉਹ ਜਿਹੜਾ ਬੂਟਾ 'ਚ ਖੜਾ ਹੈ। ਹਾਂਜੀ ਹਾਂਜੀ, ਜਿਹਦਾ ਚੋਣ ਛਾਂ ਟਰੈਕਟਰ ਹੈ। ਓ ਹਾਂਜੀ ਹਾਂ ਹਾਂ। ਬੀਬੀ ਹੁਣ ਉਹਨੂੰ ਲੱਭਣ ਦੀ ਲੋੜ ਨਹੀਂ। ਕੀ ਹੋ ਗਿਆ? ਆ ਦੇਖੋ ਬਾਈ। ਓ ਭਾਬੀ, ਓਏ ਵੇ ਬੁੱਟਿਆ, ਤੂੰ ਮੈਨੂੰ ਭਾਬੀ ਛੱਡ ਕੇ ਕਿੱਥੇ ਚਲਾ ਗਿਆ? ਮੇਰੇ ਕੋ ਭਾਈ ਉੱਠ, ਹਲੋ ਮੇਰੀ ਗੱਲ ਸੁਣੋ। ਪਿੱਛੇ ਬੁੱਲਾ ਭਾਬ ਕਿਹੜੇ ਬੁੱਟੇ ਤੇ ਲੱਗੂ ਸਭ ਕੋਈ ਰੁਕ ਭਾਈ ਨੂੰ ਭਾਈ ਹਲੋ ਵੇ ਮਰ ਚੜਿਆ, ਤੂੰ ਅਜੇ ਜਿਉਂਦਾ ਹੈ ਬਾਈ? ਉਹ ਤੂੰ ਇੱਥੇ ਵੀ ਆ ਗਈ? ਤੇਰੇ ਪਿੱਛੇ ਮੈਂ ਸ਼ਹਿਰ ਦੇ ਸਾਰੇ ਠੇਕੇ ਗਾ ਮਾਰੇ, ਖਸਮਾਂ ਨੂੰ ਖਾਣਿਆ, ਤੂੰ ਇੱਥੇ ਬਹਿ ਕੇ ਆਰਾਮ ਕਰ ਰਿਹਾ।
ਉਹ ਤੂੰ ਕਿਤੇ ਤਾਂ ਸਕੂਨ ਨਾਲ ਪੈ ਲੈਣ ਦੇ ਮੈਨੂੰ। ਉਹ ਭਾਬੀ ਘਰ ਜਾ ਕੇ ਗੱਲ ਕਰਦੇ ਆ। ਪੁੱਛ ਲਿਓ ਵੀਰ ਜੀ ਤੁਸੀਂ। ਓਏ ਮੈਂ ਘਰੋਂ ਹੀ ਆਇਆ, ਉਹ ਮੈਂ ਘਰੋਂ ਹੀ ਆਇਆ, ਉਹ ਮੈਨੂੰ ਰਹਿ ਲੈਣ ਦੋ। ਓਏ ਰਹਿ ਲੈਣ ਦੋ। ਕਿੱਥੋਂ ਆ ਗਏ? ਹੇ ਇੰਸਪੈਕਟਰ, ਤੂੰ ਮੈਨੂੰ ਦੱਸ ਨਹੀਂ ਸਕਦਾ ਸੀ ਕਿ ਜਿਉਂਦਾ? ਕੋਈ ਗੱਲ ਨਹੀਂ, ਬੋਲਣ ਦਿੰਦੇ ਆ। ਓਏ ਉਹਨੂੰ, ਓਏ ਉਹ ਕੋਪਰਿੰਡਾਂ ਦੇ ਛੱਤੇ ਨੂੰ ਕਿਸੇ ਹੋਰ ਨਾਲ ਨਾ ਉੱਠ ਜਾ। ਇਸ ਮੁੱਛਣ ਨਾਲ ਪਹਿਲਾਂ ਮੈਨੂੰ ਗੱਲ ਕਰਨ ਦੇ। ਓਏ ਉਹ ਲੈ ਜਾ, ਕਿਹੜੀ ਫੋਨ ਕੱਟੀ ਹੈ? ਇੰਸਪੈਕਟਰ ਸ਼ੁਕਰ ਹੈ ਥਾਣੇ ਤੋਂ ਡੋਲੀ ਤਾਂ ਤੁਰੀ, ਬਖਸ਼ੀ ਸੱਚੇ ਪਾਤਸ਼ਾਹ ਕਿੱਥੋਂ ਭੇਡਾਂ ਆ ਗਈਆਂ ਸੀ। ਬਖਤਾਵਰ ਜੀ ਆ ਲਓ, ਸਾਡੇ ਵੱਲੋਂ ਇਲੈਕਸ਼ਨ ਫੰਡ ਪੂਰੇ 20 ਕਰੋੜ ਨੇ, ਬਾਕੀ ਜੋ ਤੁਸੀਂ ਯਾਦ ਕਰੋਗੇ ਹਾਜ਼ਰ ਹੋ ਜਾਇਆ ਕਰਾਂਗੇ। ਸ਼ੁਕਰੀਆ ਜੀ, ਸ਼ੁਕਰੀਆ ਬੇਟਾ। ਇਸ ਵਾਰ ਇਲੈਕਸ਼ਨ ਕੰਪੇਨ ਤੂੰ ਸੰਭਾਲਨੀ ਹੈ। ਜੀ ਅੰਕਲ। ਤੂੰ ਮੇਰਾ ਹੋਣ ਵਾਲਾ ਜਵਾਈ ਵੀ ਹੈ ਤੇ ਲੀਡਰ ਤੇ ਬਿਜ਼ਨਸਮੈਨ ਦਾ 9 ਮਾਸ ਦਾ ਰਿਸ਼ਤਾ ਹੁੰਦਾ। ਜੇ ਇਹ ਰਿਸ਼ਤਾ ਰਿਸ਼ਤੇਦਾਰੀ ਵਿੱਚ ਬਦਲ ਜਾਏ ਤੇ ਇਹਦੇ ਵਰਗੀ ਰੀਸ ਕੋਈ ਨਹੀਂ। ਬਾਕੀ ਪੀ ਸ਼ਰਮਾ ਨਾਲ ਹਿਸਾਬ ਕਰ ਲਿਆ ਕਰ। ਉਹ ਤੁਸੀਂ ਫਿਕਰ ਨਾ ਕਰੋ ਅੰਕਲ ਜੀ, ਇਲੈਕਸ਼ਨ 'ਚ ਮੈਂ ਹੋਰ ਵੀ ਕਈਆਂ ਨਾਲ ਹਿਸਾਬ ਕਿਤਾਬ ਕਰਨੇ ਹੈ। ਅਰੇ ਪ੍ਰਾਊਡ ਆਫ ਯੂ ਬੇਟਾ, ਪ੍ਰਾਊਡ ਆਫ ਯੂ। ਜੰਗਲ 'ਚ ਜੇ ਸ਼ੇਰ ਤੇ ਸੱਪ ਦਾ ਗੱਤ ਜੋੜ ਹੋ ਜਾਵੇ ਤਾਂ ਛੋਟੇ ਮੋਟੇ ਕੀੜੇ ਮਕੌੜੇ ਖੁੱਡਾਂ 'ਚੋਂ ਬਾਹਰ ਨਿਕਲਣ ਦੀ ਹਿੰਮਤ ਹੀ ਨਹੀਂ ਕਰਦੇ। ਪਰ ਪਾਪਾ ਜੀ, ਜਦੋਂ ਸਾਰੀਆਂ ਕੀੜੀਆਂ ਇਕੱਠੀਆਂ ਹੋ ਜਾਣ ਤੇ ਹਾਥੀ ਨੂੰ ਵੀ ਭੱਜਣਾ ਪੈ ਜਾਂਦਾ ਹੈ। ਬਿਲਕੁਲ ਸਹੀ ਹੈ ਜੀ, ਮੈਂ ਵੀ ਡਿਸਕਵਰੀ ਚੈਨਲ ਤੇ ਕਈ ਵਾਰੀ ਸੱਪ ਤੇ ਸ਼ੇਰ ਦੀ ਬੇਇੱਜ਼ਤੀ ਹੁੰਦੀ ਦੇਖੀ ਹੈ ਜੀ। ਓਏ ਬੇਸ਼ਰਮਿਆ, ਬਕਵਾਸ ਬੰਦ ਕਰ। ਓ ਲਵਲੀਨ ਜੀ, ਅਸੀਂ ਹਾਥੀ ਨਹੀਂ ਆ, ਸ਼ੇਰ ਆ ਸ਼ੇਰ। ਸੁਣ, ਰੌਕੀ ਦੇ ਨਾਲ ਇਲੈਕਸ਼ਨ ਕੰਪੇਨ ਦੀ ਤਿਆਰੀਆਂ ਸੰਭਾਲ, ਸਮਝ ਗਿਆ ਨਾ? ਸਰ, ਬਖਤਾਵਰ ਸਿੰਘ ਵੋਟਾਂ ਤੇ ਪੈਸਾ ਪਾਣੀ ਵਾਂਗੂ ਬਹਾ ਰਿਹਾ ਤੇ ਨਾਲੇ ਸੁਣਿਆ ਉਹ ਰੈਲੀ ਵਾਸਤੇ ਸਿੰਗਰ ਵੀ ਇਕੱਠੇ ਕਰ ਰਿਹਾ। ਦੇਖੋ, ਸਾਨੂੰ ਫਿਕਰ ਕਰਨ ਦੀ ਲੋੜ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਉਹਨਾਂ ਕੋਲ ਪੈਸਾ ਹੈ ਤੇ ਸਾਡੇ ਕੋਲ ਦਿਮਾਗ ਹੈ। ਅਸੀਂ ਇੱਕ ਕੰਮ ਕਰਦੇ ਹਾਂ, ਆਈਡੀਆ ਨੰਬਰ 3 ਯੂਜ਼ ਕਰਦੇ ਹਾਂ। ਸਰ, ਤੁਹਾਡੇ ਆਈਡੀਆ ਬਹੁਤ ਕਮਾਲ ਨੇ, ਪਰ ਸਾਨੂੰ ਯੂਟਿਊਬ ਆਈਡੀਆ ਯੂਜ਼ ਕਰਨਾ ਚਾਹੀਦਾ। ਉਹ ਕਿਹੜਾ? DMJ। MJ ਤਾਂ ਸੁਣਿਆ ਸੀ ਮਾਈਕਲ ਜੈਕਸਨ, DMJ ਕੌਣ ਆ? ਉਹ ਐਰਾ ਮਤਲਬ ਦੇਸੀ ਮਾਈਕਲ ਜੱਸੀ। ਉਹ ਤੇ ਆ ਕੇ ਡਾਂਸ ਕਰੂ, ਲੋਕੀ ਇਕੱਠੇ ਕਰੂ ਤੇ ਆਪਾਂ ਆਪ ਦਾ ਕੰਮ ਕਰ ਲਾਂਗੇ। ਦੈਟਸ ਅ ਗ੍ਰੇਟ ਸ਼ੇਅਰਿੰਗ ਆਈਡੀਆ। ਬਿਲਕੁਲ ਠੀਕ ਆ, ਇਹ ਕੰਮ ਤੇ ਹੋ ਗਿਆ। ਇੱਕ ਕੰਮ ਇਹ ਕਰਾਂਗੇ, ਇੱਕ ਮੇਰਾ ਆਈਡੀਆ ਨੰਬਰ 3। ਤੁਸੀਂ ਚਲੋ, ਰਾਜ ਸਮਝਾਉਣਾ। ਹਾਂ ਚਲੋ, ਲੈਟਸ ਗੋ। ਚਲੋ ਬਈ। ਲਓ ਜੀ, ਮੈਂ ਕਿਸੇ ਕੰਪਨੀ ਦਾ ਪ੍ਰਚਾਰ ਨਹੀਂ ਕਰਨਾ ਆ ਤੇ ਨਾ ਮੈਂ ਕੋਈ ਅੱਖਾਂ ਦੀ ਜਾਂ ਕੰਨਾਂ ਦੀ ਜਾਂ ਗੋਡਿਆਂ ਦੀ ਦਵਾਈ ਵੇਚਣੀ ਹੈ। ਇੱਕ ਤਾੜ ਕੇ ਜਿਉਣਾ ਏ, ਲੋਕਾਂ ਦਾ ਰਾਜ ਲਿਆਉਣਾ ਏ। ਜੇ ਇੱਕ ਤਾੜ ਕੇ ਜਿਉਣਾ ਏ, ਲੋਕਾਂ ਦਾ ਰਾਜ ਲਿਆਉਣਾ ਏ ਤੇ ਫਿਊਚਰ ਵੀ ਚਮਕਾਉਣਾ ਏ। ਗੁਲਾਮੀ ਸਹਿਣੀ ਨਹੀਂ, ਗੱਲ ਝੂਠੀ ਮੂੰਹ ਚੋਂ ਕਹਿਣੀ।
ਰੱਬਾ ਮੇਰਾ ਕੀ ਹੋ ਗਿਆ ਛੋਟੇ ਵੀਰ ਮੈਂ ਤੈਨੂੰ ਕਿਹਾ ਸੀ ਬੂਟਾ ਜੀ ਇਹ ਮਰਿਆ ਨਹੀਂ ਹੈ ਫਿਕਰ ਨਾ ਕਰੋ ਔਰ ਉਪਨ ਥੱਲੇ ਉਤਰ ਬਾਈ ਜੀ ਇਹ ਮਰਿਆ ਨਹੀਂ ਜਿਉਂਦਾ ਇਹ ਮਰ ਵੀ ਸਕਦਾ ਸੀ ਮੇਰੇ ਦੋਸਤੋ ਇਹ ਬੰਦਾ ਜਿਉਂਦਾ ਮਰ ਵੀ ਸਕਦਾ ਸੀ ਜਿਸ ਤਰ੍ਹਾਂ ਸਾਡੇ ਦੇਸ਼ ਦਾ ਨੌਜਵਾਨ ਰੋਜ਼ ਮਰ ਰਿਹਾ ਕਿਸੇ ਦੇ ਗੱਲ 'ਚ ਬੇਰੁਜ਼ਗਾਰੀ ਦਾ ਫੰਦਾ ਕਿਸੇ ਦੇ ਗੱਲ 'ਚ ਗਰੀਬੀ ਦਾ ਫੰਦਾ ਕੋਈ ਕੈਂਸਰ ਨਾਲ ਮਰ ਰਿਹਾ ਕੋਈ ਆਪਣੇ ਦੇਸ਼ 'ਚੋਂ ਬਾਹਰਲੇ ਦੇਸ਼ ਜਾਣ ਲਈ ਮਰ ਰਿਹਾ ਸਾਡੇ ਪੰਜਾਬੀ ਦੇ ਮਹਾਨ ਸ਼ਾਇਰ ਸੁਰਜੀਤ ਸਿੰਘ ਪਾਤਰ ਜੀ ਨੇ ਕਿਹਾ ਵੱਜੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ ਹੈ ਵੱਜੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ ਹੈ ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ ਦੂਜੇ ਦੇ ਘਰ ਲੱਗੀ ਹੋਈ ਅੱਗ ਸੁੰਦਰ ਲੱਗਦੀ ਹੈ ਬਸੰਤਰ ਲੱਗਦੀ ਹੈ ਪਰ ਜਦੋਂ ਆਪਣੇ ਘਰ 'ਚ ਅੱਗ ਲੱਗਦੀ ਹੈ ਉਹਦਾ ਸੇਕ ਸਾਨੂੰ ਲੱਗਦਾ ਇਸ ਤੋਂ ਪਹਿਲਾਂ ਕਿ ਇਹ ਅੱਗ ਬੇਰੁਜ਼ਗਾਰੀ ਦੀ ਗਰੀਬੀ ਦੀ ਬੱਚਿਆਂ ਦੇ ਬਾਹਰ ਜਾਣ ਦੀ ਸਾਰੇ ਘਰਾਂ ਨੂੰ ਲੱਗ ਜਾਏ ਇਸ ਲਈ ਇਹ ਅੱਗ ਅਸੀਂ ਘਰਾਂ ਦੇ ਵਿੱਚੋਂ ਬੁਝਾਉਣੀ ਹੈ ਤਾਂ ਕਿ ਸਾਡੇ ਘਰਾਂ ਨੂੰ ਲੱਗ ਕੇ ਸਾਡੇ ਘਰਾਂ ਨੂੰ ਖਾਕ ਨਾ ਕਰ ਦੇਵੇ ਦੇਸ਼ ਦੇ ਵਿੱਚੋਂ ਭ੍ਰਿਸ਼ਟਾਚਾਰੀਆਂ ਨੂੰ ਖਤਮ ਕਰਕੇ ਲੁਟੇਰਿਆਂ ਨੂੰ ਖਤਮ ਕਰਕੇ ਉਹਨਾਂ ਨੂੰ ਕਿਵੇਂ ਖਤਮ ਕਰਨਾ ਇਮਾਨਦਾਰ ਆਦਮੀ ਨੂੰ ਚੁਣਨਾ ਅਸੀਂ ਬੂਟਾ ਸਿੰਘ ਜੀ ਵਰਗੇ ਇਮਾਨਦਾਰ ਆਦਮੀ ਨੂੰ ਚੁਣਾਂਗੇ ਇਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਤੇ ਆਪਣਾ ਬਟਨ ਦਬਾ ਕੇ ਲੁਟੇਰਿਆਂ ਤੇ ਭ੍ਰਿਸ਼ਟਾਚਾਰੀਆਂ ਤੇ ਸੁਹਾਗਾ ਫੇਰਨਾ ਬੋਲੋ ਬੂਟਾ ਸਿੰਘ ਜਿੰਦਾਬਾਦ ਬੂਟਾ ਸਿੰਘ ਜਿੰਦਾਬਾਦ ਬੂਟਾ ਸਿੰਘ ਜਿੰਦਾਬਾਦ ਮਿਹਰਬਾਨੀ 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 ਬਹੁਤ ਬਹੁਤ ਮਿਹਰਬਾਨੀ ਮੇਰੇ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਮੈਂ ਡਰ ਗਿਆ ਸੀ ਪਰ ਹੁਣ ਮੇਰਾ ਦਿਲ ਇਸ ਗੱਲੋਂ ਖੜ ਗਿਆ ਕਿ ਤੁਹਾਡਾ ਜਿਹੜਾ ਸਾਥ ਮਿਲ ਰਿਹਾ ਉਹ ਹੱਦੋਂ ਵੱਧ ਮਿਲ ਰਿਹਾ ਪ੍ਰੋਫੈਸਰ ਸਾਹਿਬ ਔਰ ਸਾਰੀ ਸਾਡੀ ਟੀਮ ਦਿਨ ਰਾਤ ਕੋਸ਼ਿਸ਼ ਕਰ ਰਹੀ ਹੈ ਕਿ ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਓ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਬੂਟਾ ਸਿੰਘ ਨੇ ਨਿਕਾਲਾ ਇਲੈਕਸ਼ਨ ਕੈਂਪੇਨ ਕਾ ਇੱਕ ਔਰ ਨਯਾ ਤਰੀਕਾ ਭੀੜ ਜੁਟਾਨੇ ਕੇ ਲੀਏ ਬੂਟਾ ਸਿੰਘ ਕੇ ਆਏ ਦਿਨ ਨਏ ਤਰੀਕੋ ਕਾ ਵਿਰੋਧੀ ਪਾਰਟੀ ਕੇ ਪਾਸ ਕੋਈ ਜਵਾਬ ਨਹੀਂ ਆਜ ਉਸਨੇ ਆਪਣੇ ਭਾਈ ਕੋ ਜ਼ਿੰਦਾ ਲਾਸ਼ ਬਣਾ ਕਰ ਬੇਰੋਜ਼ਗਾਰੀ ਸੇ ਹੋਣੇ ਵਾਲੇ ਨੁਕਸਾਨ ਕੇ ਬਾਰੇ ਮੈਂ ਲੋਗੋ ਕੋ ਬਤਾਇਆ ਲੋਗੋ ਨੇ ਖੂਬ ਤਾਲੀਆਂ ਬਜਾਈ ਯਹੀ ਹੈ ਵੋ ਇਤਿਹਾਸਿਕ ਪੇੜ ਜਹਾਂ ਪਰ ਉਸਨੇ ਆਪਣੇ ਭਾਈ ਕੋ ਲਟਕਾਇਆ ਥਾ ਕੀ ਬੂਟਾ ਬੂਟਾ ਲਾਈ ਯਹੀ ਹੈ ਵੋ ਰੱਸੀ ਜਨਾਬ ਬੂਟੇ ਦੇ ਪ੍ਰਚਾਰ ਕਰਨ ਦੇ ਤਰੀਕੇ ਦਿਨ ਪਰ ਦਿਨ ਖਤਰਨਾਕ ਹੁੰਦੇ ਜਾ ਰਹੇ ਨੇ ਕਿਵੇਂ ਆਹ ਤੁਸੀਂ ਦੇਖਿਆ ਹੀ ਆਪਣੇ ਭਰਾ ਨੂੰ ਕੱਲ ਨਗਲੀ ਫਾਂਸੀ ਲਾ ਕੇ ਲੋਕਾਂ ਨੂੰ ਆਪਣੇ ਪਿੱਛੇ ਲਾ ਲਿਆ ਰੋਜ਼ ਹੀ ਘਰ ਵਾਲੀ ਨਾਲ ਲੜਕੇ ਘਰੋਂ ਭੱਜ ਜਾਂਦਾ ਜੀ ਕੋਈ ਨਾ ਕੋਈ ਨਵਾਂ ਸਿਆਪਾ ਛੇੜ ਰੱਖ ਇੱਕ ਦਿਨ ਤਾਂ ਜਮੇ ਸਿਰੇ ਲਾਤੀ ਜੀ ਘਰੋਂ ਲੜ ਕੇ ਰੇਲਵੇ ਦੇ ਪਲੇਟਫਾਰਮ ਤੇ ਜਾ ਕੇ ਪੈ ਗਿਆ ਪਲੇਟਫਾਰਮ ਤੱਕ ਤਾਂ ਠੀਕ ਹੈ ਜੇ ਕਿਸੇ ਦਿਨ ਰੇਲਵੇ ਦੀ ਲਾਈਨ ਤੇ ਪੈ ਗਿਆ ਵੋਟਾਂ ਹੋ ਜਾਣੀਆਂ ਕੈਂਸਲ ਆਪਣਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਜੂ ਆਪ ਤਾਂ ਮਰੂਗਾ ਹੀ ਆਪਾਂ ਨੂੰ ਜਿਉਂਦੇ ਜੀ ਮਾਰ ਜੂ ਇਹਦਾ ਜਾਣਾ ਕੱਖ ਨਹੀਂ ਤੇ ਆਪਣਾ ਰਹਿਣਾ ਕੱਖ ਨਹੀਂ ਤਾਂ ਫਿਰ ਕੀ ਕਰੀਏ ਕਰਨਾ ਕੀ ਹੈ ਜਿੱਥੇ ਕਰੋੜਾਂ ਰੁਪਇਆ ਵੋਟਾਂ ਤੇ ਲਾਈ ਜਾਂਦੇ ਹੋ 5-7 ਲੱਖ ਰੁਪਇਆ ਬੂਟੇ ਤੇ ਲਾ ਕੇ ਇਹਨੂੰ ਵੀ ਸ਼ਾਂਤ ਕਰੋ ਜਨਾਬ ਵੋਟਾਂ ਵਾਲੇ ਦਿਨ ਸ਼ਾਮ ਨੂੰ 5 ਵਜੇ ਤੱਕ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ ਤੂੰ ਸਹੀ ਕਹਿ ਰਿਹਾ ਬੰਸੀ ਸ਼ਰਮਾ ਇਹ ਆਜ਼ਾਦ ਉਮੀਦਵਾਰ ਵੀ ਨਾ ਕਦੇ ਕਦੇ ਗਲੀ ਦੀ ਹੱਡੀ ਬਣ ਜਾਂਦੇ ਨੇ ਬਿਲਕੁਲ ਕਰਦਾ ਮੈਂ ਕੁਝ ਕਰਦਾ ਕਰੋ ਕਰੋ ਐਸਐਸਪੀ ਨੂੰ ਫੋਨ ਲਾ ਐਸਐਸਪੀ ਸਾਹਿਬ ਤੁਹਾਨੂੰ ਤਾਂ ਪਤਾ ਹੈ ਕਿ ਅਸੀਂ ਇਲੈਕਸ਼ਨ ਵਿੱਚ ਪਾਣੀ ਵਾਂਗੂ ਪੈਸਾ ਬਹਾ ਰਹੇ ਹਾਂ ਤੇ ਇੱਕ ਦੋਜੀ ਮੇਰਾ ਮਤਲਬ ਹੈ ਆਜ਼ਾਦ ਉਮੀਦਵਾਰ ਬੂਟਾ ਸਿੰਘ ਇਹਨਾਂ ਦੇ ਪਾਣੀ 'ਚ ਦੁੱਧ ਮਿਲਾਉਣ ਦੀ ਕੋਸ਼ਿਸ਼ ਕਰ ਰਿਹਾ ਕੀ ਮਤਲਬ ਮਤਲਬ ਮੈਂ ਸਮਝਾਣਾ ਇਹ ਬੂਟਾ ਸਿੰਘ ਆਪਣੀ ਵਾਈਫ ਦੇ ਨਾਲ ਝਗੜਾ ਕਰਕੇ 2-4 ਵਾਰ ਸੁਈਸਾਈਡ ਕਰਨ ਦੀ ਕੋਸ਼ਿਸ਼ ਕਰ ਚੁੱਕਿਆ ਜੇ ਇਹ ਬੰਦਾ ਮਰ ਗਿਆ ਤੇ ਇਲੈਕਸ਼ਨ ਕੈਂਸਲ ਹੋ ਜਾਣਗੇ ਤੇ ਸਾਡਾ ਤਾਂ ਕਰੋੜਾਂ ਦਾ ਨੁਕਸਾਨ ਹੋ ਜਾਏਗਾ ਮੈਂ ਕੀ ਕਰ ਸਕਦਾ ਤੁਸੀਂ ਉਹਨੂੰ ਸਿਕਿਉਰਿਟੀ ਦਿਓ ਨਾ ਮੈਂ ਤਾਂ ਕਹਿੰਦਾ ਜੀ ਕਮਾਂਡੋ ਦਿਓ ਕਮਾਂਡੋ ਮੈਨੂੰ ਤਾਂ ਉਹਦੀ ਘਰਵਾਲੀ ਦੀ ਵੀ ਕਮਾਂਡੋ ਟ੍ਰੇਨਿੰਗ ਲੱਗਦੀ ਹੈ ਚੱਕਲੇ ਤੇ ਬੇਲਣੇ ਹੈਂਡ ਗ੍ਰਨੇਡਾਂ ਵਾਂਗੂ ਚੱਕ ਚੱਕ ਕੇ ਮਾਰਦੀ ਹੈ ਬਖਤਾਵਰ ਸਿੰਘ ਜੀ ਜੀ ਅਸਲ 'ਚ ਤੁਹਾਨੂੰ ਮੁੱਦੇ ਉਠਾਉਣੇ ਆਉਂਦੇ ਨੇ ਖਤਮ ਨਹੀਂ ਕਰਨੇ ਆਉਂਦੇ ਇਸ ਮੁੱਦੇ ਦੀ ਜੜ ਨੂੰ ਫੜੋ ਜੜ ਨੂੰ ਕੀ ਮਤਲਬ ਤੁਹਾਡਾ ਮਤਲਬ ਇਹ ਜਿਵੇਂ ਸਿਆਣੇ ਕਹਿੰਦੇ ਨੇ ਨਾ ਚੋਰ ਨੂੰ ਨਹੀਂ ਚੋਰ ਦੀ ਮਾਂ ਨੂੰ ਫੜੋ ਮੇਰਾ ਮਤਲਬ ਹੈ ਕਿ ਬੂਟਾ ਸਿੰਘ ਦੀ ਘਰਵਾਲੀ ਨੂੰ ਖੁਸ਼ ਕਰੋ ਮੈਂ ਸਮਝ ਗਿਆ ਜੀ ਆਈਡੀਆ ਘੈਂਟ ਹੈ ਚਲੋ ਜਨਾਬ ਬਾਕੀ ਮੇਰੇ ਤੇ ਛੱਡੋ ਮੁੰਡਾ ਸਿਆਣਾ ਲੱਗਦਾ ਚੱਲਦੇ ਹਾਂ ਸੌਪ ਲੇਡੀ
ਯਾਰ ਕੋਈ ਡਰਾਤਾ ਮਰ ਜਾਣੇ ਨੇ ਹਰਾਮ ਜਾਦਾ ਨਾ ਹਾਊ ਯੂ ਡੂਇੰਗ ਕੀ ਹੋਇਆ ਮੇਰੀ ਨੂੰ ਨੂੰ ਨੋ ਓਕੇ ਮੈਂ ਲਾਈਕ ਓਕੇ ਸਤ ਸ੍ਰੀ ਅਕਾਲ ਹੈ ਨਿਹਾਲ ਵੇ ਉਹ ਤਾਂ ਪੁੱਤ ਖੇਤ ਨੂੰ ਗਿਆ ਆ ਭਈਆਂ ਦੀ ਰੋਟੀ ਲੈ ਕੇ ਮੈਂ ਓਕੇ ਥਿਸ ਇਜ਼ ਰੀਲੀ ਕਨਫਿਊਜ਼ਿੰਗ ਟੂ ਬੀਰ ਸਿੰਘ ਆਈ ਮੀਨ ਲਾਈਕ ਨੀਡ ਯੂਅਰ ਸਪੋਰਟ ਨੋਟ ਵੇ ਕਿੱਥੋਂ ਦਿਆਂ ਤੈਨੂੰ ਨੋਟ ਮੇਰੇ ਕੋਲੇ ਤਾਂ ਪਾਨ ਵੀ ਹੈ ਨਹੀਂ ਆ 2 ਸਾਲ ਹੋ ਗਏ ਆ ਬੜਾਪਾ ਪੈਨਸ਼ਨ ਬੰਦ ਹੋਈ ਨੂੰ ਨਹੀਂ ਆ ਗਾਡ ਓਕੇ ਪੰਜਾਬੀ ਥਿੰਕ ਪੰਜਾਬੀ ਆ ਵੇ ਕੀ ਔਖੇ ਜੇ ਸਾਹ ਲਈ ਜਾਂਦਾ ਪਾਣੀ ਲਿਆ ਕੇ ਦੇਵਾਂ ਨੋ ਆਈ ਮੀਨ ਲਾਈਕ ਤੁਸੀਂ ਮੇਰੇ ਬ੍ਰਦਰ ਨੂੰ ਵੋਟ ਬੂਟਾ ਨੰਬਰ 1 ਗ੍ਰੇਟ ਵੋਟ ਪਾਓ ਗ੍ਰੇਟ ਗਾਈ ਇਲੈਕਸ਼ਨਸ ਗ੍ਰੇਟ ਹੀ ਇਜ਼ ਗੋਇੰ ਟੂ ਡੂ ਅ ਲੋਟ ਆਫ ਗ੍ਰੇਟ ਥਿੰਗਸ ਵੇ ਕੀ ਬਕਵਾਸ ਜਾ ਮਾਰੀ ਜਾਂਦਾ ਮੇਰੇ ਨਹੀਂ ਪੱਲੇ ਪੈਂਦਾ ਪੱਲੇ ਪੈਂਦਾ ਓਕੇ ਜੀਸ ਵੋਟ ਪਾਓ ਬ੍ਰਦਰ ਨੋ ਆਈ ਮੀਨ ਲਾਈਕ ਟ੍ਰੈਕਟਰ ਵੋਟ ਬੈਲਟ ਇਲੈਕਸ਼ਨ ਸੀਲ ਇਟ ਰਾਈਟ ਇਟ ਗੁੱਡ ਅੰਡਰਸਟੈਂਡ ਲੱਗਦਾ ਬੁੱਢੀ ਮੈਂਟਲ ਆ ਵੇ ਬੁੱਢੀ ਹੋਵੇ ਤੇਰੀ ਮਾਂ ਮੈਂ ਤਾਂ ਅਜੇ ਵੀ ਜਵਾਨ ਪਈ ਆ ਭਾਵੇਂ ਕੱਲ ਵਿਆਹ ਕਰਵਾ ਲਾਂ ਓ ਇਨ ਦੈਟ ਕੇਸ ਮੇਰਾ ਵੀ ਨਹੀਂ ਵਿਆਹ ਹੋਇਆ ਸੋ ਯੂ ਨੋ ਇਫ ਯੂ ਥਿੰਕਿੰਗ ਵਾਟ ਆਮ ਥਿੰਕਿੰਗ ਮੇਬੀ ਵੀ ਕੈਨ ਥਿੰਕ ਟੂਗੇਦਰ ਵੇ ਉੱਤੇ ਚੜਦਾ ਹੁੰਦਾ ਕੱਲੀ ਨੂੰ ਦੇਖ ਕੇ ਮਰ ਜਾਣਾ ਪਰੇ ਹੋ ਕੇ ਬੈਠ ਲਾਈਕ ਯੂ ਨੋ ਸਾਡਾ ਵੀ ਵਿਆਹ ਹੋ ਸਕਦਾ ਰਾਈਟ ਮੀ ਐਂਡ ਯੂ ਲਵ ਪਿਆਰ ਯੂ ਨੋ ਗੈਟ ਡਾਊਨ ਕਾਦਾ ਵਿਹਾਰ ਤੇਰੇ ਨਾਲ ਪਰ ਮਰ ਕਿਵੇਂ ਮਰ ਜਾਣਾ ਨਾ ਹੋਵੇ ਤਾਂ ਛੱਡ ਤੈਨੂੰ ਮੋਹੇ ਦਾਉਂਦੀ ਆ ਉਹ ਆ ਕੀ ਕਰੀਏ ਨਾ Don't worry man it's a souvenir. Kitho aaya? Poster lagaunda si. And I think mere buddi na vyah hona. Oh buddi na vyah karona. Poster laiye te chal fir chaliye kar. Acha chal chaliye. Kam kona apa? Aaj jaldi hai jald. Oh panja sasrikal sasrikal sasrikal. Aasman padho. Sasrikal. Sasrikal. Kitthe ne ho? Eh tusi mainu phadao. Oh oye. Deeta ke. ਤੁਸੀਂ ਕਿਸਮਤ ਵਾਲੇ ਹੋ ਜੀ ਤੁਹਾਡੇ ਸਿਰ ਤੇ ਬੂਟ ਭੈਣ ਜੀ ਸਾਡੇ ਕਹਿਣ ਦਾ ਮਤਲਬ ਤੁਹਾਡੇ ਸਿਰ ਦਾ ਸਾਈ ਬੂਟ ਹੈ ਬਾਜੀ ਇੱਕ ਬੇਨਤੀ ਹੈ ਜੀ ਤੁਸੀਂ ਤੇ ਬੂਟਾ ਜੀ ਬਸ ਪਿਆਰ ਨਾਲ ਰਿਹਾ ਕਰੋ ਜੀ ਤੁਸੀਂ ਬੂਟੇ ਨੂੰ ਨਾ ਜੀ ਚੋਣਾਂ ਤੱਕ ਜੀਂਦੇ ਰੱਖੋ ਜੀ ਲੜਾਈਆਂ ਪੜਾਈਆਂ 'ਚ ਕੀ ਰੱਖਿਆ ਵੋਟਾਂ ਤੋਂ ਬਾਅਦ ਜਿੰਨਾ ਮਰਜ਼ੀ ਲੜਿਓ ਆਹ ਸਭ ਕੁਝ ਬੂਟੇ ਕਰਕੇ ਹੀ ਤਾਂ ਹੋ ਰਿਹਾ ਜੀ ਆਹ ਦੇਖੋ ਜੀ ਇਹ ਸਾਰਾ ਕੁਝ ਤੁਹਾਡੇ ਵਾਸਤੇ ਹੈ ਜੀ ਮੇਰੇ ਲਈ ਹਾਂਜੀ ਹਾਂਜੀ ਥੈਂਕੂ ਨੀ ਜੀ ਥੈਂਕ ਯੂ ਹੁੰਦਾ ਨਾ ਜੋ ਵੀ ਹੁੰਦਾ ਹੁੰਦਾ ਤਾਂ ਧੰਨਵਾਦ ਹੀ ਆ ਨਾ ਭੈਣ ਜੀ ਬਿਲਕੁਲ ਸਹੀ ਕਹਿ ਰਹੇ ਹੋ ਭੈਣ ਜੀ ਨੂੰ ਮੈਂ ਤੇਰੇ ਰੱਖੜੀ ਬੰਨੀ ਆ ਸਿੱਧਾ ਭਾਬੀ ਜੀ ਨਹੀਂ ਕਹਿ ਸਕਦਾ ਹਾਂ ਸਤਿ ਸ਼੍ਰੀ ਅਕਾਲ ਭਾਬੀ ਜੀ ਆਓ ਬਈ ਬੂਟਾ ਘਰੋਂ ਐਵੇਂ ਨਹੀਂ ਭੱਜਦਾ ਕੀ ਕਿਹਾ ਸਤਿ ਸ਼੍ਰੀ ਅਕਾਲ ਟੂ ਭਾਬੀ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਬੀ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ I love my boota hun aauga surgaan da chuta hai ve bootya ki karta milke jadon main chota hunda si na pind vich majj te baithe hona upar di jadon jahaz langna mere dil ch onu dekh ke ki supna hunda si ki kade ida chuta zarur lena ਜਦੋਂ ਇਸ ਵਾਰ ਪਤਾ ਲੱਗਾ ਕਿ ਮੇਰੀ ਡਿਊਟੀ ਵੋਟਾਂ 'ਚ ਲੱਗ ਰਹੀ ਹੈ ਮੈਂ ਗਿਆ ਭਜਾ ਜਾਂਦਾ ਪਿੰਡ ਵਾਲੇ ਗੁਰਦੁਆਰੇ 'ਚ ਤੇ ਕਰਾਈ 101 ਰੁਪਏ ਦੀ ਅਰਦਾਸ ਕਿ ਹੇ ਪ੍ਰਮਾਤਮਾ ਇਸ ਵਾਰ ਮੇਰੀ ਡਿਊਟੀ ਐਸੇ ਲੀਡਰ ਨਾਲ ਲਾਈ ਕਿ ਮੈਨੂੰ ਜਹਾਜ਼ ਦਾ ਝੂਟਾ ਨਾ ਜ਼ਰੂਰ ਦਵਾਈ ਉਹ ਸੁਪਨਾ ਪੂਰਾ ਹੋ ਜੂ ਉਹ ਹੋਇਆ ਫਿਰ ਤੇਰਾ ਸੁਪਨਾ ਪੂਰਾ ਕਿੱਥੇ ਜਹਾਜ਼ ਛੱਡ ਦੁਬਾਰਾ ਮੱਝ ਦੇ ਬੈਠਣ ਦੀ ਨੌਬਤ ਆਈ ਪਈ ਆ ਦੋਜੀ ਨਾਲ ਡਿਊਟੀ ਲੱਗੀ ਯਾਰ 15 ਦਿਨਾਂ 'ਚ ਪਤੰਤਰ ਨੇ ਦੁੱਧ ਦੀ ਫੈਟ ਲਾਈ ਨਹੀਂ ਆਪਾਂ ਨੂੰ ਫੈਂਟੀ ਤੁਰਿਆ ਜਾਂਦਾ 15 ਦਿਨਾਂ ਦੇ ਵਿੱਚ 125 ਕਿਲੋਮੀਟਰ ਭੱਜੀ ਬੈਠਿਆ ਕਿਤੇ ਕੱਢਿਆ ਐਵਰੇਜ ਬਈ ਤੂੰ ਹਿਸਾਬ ਲਾ ਲਾ ਹਾਂ ਬਈ ਪਿਛਲੀ ਵਾਰੀ ਮੇਰੀ ਇੰਨੀ ਵਧੀਆ ਲੀਡਰ ਨਾਲ ਡਿਊਟੀ ਲੱਗੀ ਅੱਛਾ ਪਤੰਤਰ ਨੇ ਇੰਨਾ ਨਸ਼ਾ ਵੰਡਿਆ ਇੰਨੀ ਸ਼ਰਾਬ ਵੰਡੀ ਆਪਦੇ ਹੱਥੀਂ ਤੇ ਨਾਲੇ ਮੇਰੇ ਹੱਥੀਂ ਬਈ ਤੂੰ ਹਿਸਾਬ ਲਾ ਲਾ ਵੀ ਪੂਰੇ 1.5 ਸਾਲ ਮੇਰੇ ਘਰੋਂ ਸ਼ਰਾਬ ਨਹੀਂ ਮੁੱਕੀ ਉਹ ਵੀ ਅੰਗਰੇਜ਼ੀ ਅੱਛਾ ਜੀ ਤੇ ਐਤਕੀ ਸਿਆਣੇ ਕਹਿੰਦੇ ਸਵਰਗ ਨਾਲ ਰੱਖੀ ਇੱਥੇ ਹੀ ਆ ਆ ਪਿਛਲੇ 15 ਦਿਨਾਂ ਤੋਂ
25 ਬੋਤਲਾਂ ਆਪਣੇ ਪੱਲਿਓਂ ਆ ਕੈਂਡੀਡੇਟ ਦੇ ਯਾਰਾਂ ਦੋਸਤਾਂ ਨੂੰ ਪਲਾਈ ਬੈਠਾ। ਕਦੀ ਕੱਢੀ ਐਵਰੇਜ? ਚੱਲ ਐਵਰੇਜ ਨੂੰ ਛੱਡ, ਹੁਣ ਤਾਂ ਯਾਰਾਂ ਦੇ ਦਿਲ 'ਚ ਬਸ ਇੱਕੋ ਹੀ ਸੁਪਨਾ ਰਹਿ ਗਿਆ ਵੀ ਜੇ ਕਿਤੇ ਸੀਐਮ ਦਾ ਗਨਮੈਨ ਬਣ ਜਾ ਨਾ, ਸਵਾਦ ਆ ਜੇ ਐਸਐਸਪੀ 'ਚ ਨਹੀਂ ਚੜਾਈ ਹੈ। ਹਾਂ, ਲੋਕੀ ਸਲੂਟ ਤਾਂ ਸੀਐਮ ਨੂੰ ਮਾਰਦੇ ਆ, ਫੀਲਿੰਗ ਆਏ ਆਉਂਦੇ ਵੀ ਆਪਾਂ ਨੂੰ ਹੀ ਵੱਜ ਰਿਹਾ ਬਾਈ। ਨਾਲੇ ਸਾਡਾ ਜਿਹੜਾ ਫਿਰੋਜ਼ਪੁਰ ਵਾਲਾ ਭੋਲਾ ਮੇਰੀ ਮਾਸੀ ਦਾ ਮੁੰਡਾ, ਉਹਦੀ ਸੀਐਮ ਨਾਲ ਡਿਊਟੀ ਹੈ, ਪਤੰਦਰ 137 ਸਲੂਟਾਂ ਦੀ ਪਰ ਡੇ ਦੀ ਐਵਰੇਜ ਕੱਢੀ ਬੈਠਾ ਹੈ, ਸਵਾਦ ਵਾਲਾ ਬਾਬੇ। ਲੈ ਵੀ ਮੇਰੀ ਵੀ ਇੱਕੋ ਇੱਛਾ ਹੁਣ ਬਈ, ਇੱਕ ਵਾਰ ਨਾ ਕਰਿੰਦੇ ਦਾ ਐਸਐਚਓ ਲੱਗ ਜਾ, ਭਾਵੇਂ ਰਵਾਂ ਅਨੰਜਾ ਦਿਨ ਕੇਜਰੀਵਾਲ ਵਾਂਗੂ। ਐਸਐਚਓ ਜਾ ਯਾਰ, ਛੋਟੇ ਲੋਕ ਛੋਟੀ ਸੋਚ, ਐਸਐਚਓ ਕਰਤੀ ਨਾ ਉਹੀ ਗੱਲ ਦੁਰਫੜੇ ਨੂੰ ਯਾਰ। ਹਾਂ, ਤੂੰ ਫੇਰ ਕਰਿੰਦੇ ਥਾਣੇ ਬਾਰੇ ਜਾਣਦਾ ਨਹੀਂ? ਮੈਂ ਨਹੀਂ ਜਾਣਦਾ, ਪਾਕਿਸਤਾਨ ਤੋਂ ਆਉਂਦਿਆਂ ਇਹ ਪੰਜਾਬ ਦਾ ਪਹਿਲਾ ਇਹੋ ਜਿਹਾ ਥਾਣਾ। ਅੱਛਾ, ਕੋਈ ਪਾਕਿਸਤਾਨ ਦਾ ਜਿੰਨਾ ਵੀ ਚਿੱਟਾ ਕਾਲਾ ਲਾਲ ਪੀਲਾ ਗੰਦਾ ਮੰਦਾ ਪਾਣੀ ਹੈ ਨਾ, ਇਸੇ ਥਾਣੇ ਦੇ ਪੁਲ ਦੇ ਥੱਲਿਆਂ ਦੀ ਲੰਘਦਾ ਈ। ਅੱਛਾ ਜੀ, ਹਾਂ, ਨਾਲੇ ਫਿਰ ਤੂੰ ਪੁਲਸੀਆ ਕਾਪ ਤੂੰ ਸੁਣੀ ਨੀ ਕਿਹੜੀ ਬਾਈ? ਬਾਈ ਐਸਐਚਓ ਕਰਿੰਦਾ ਤੇ ਐਸਐਸਪੀ ਬਠਿੰਡਾ ਇੱਕ ਬਰਾਬਰ ਆ। ਹੁਣ ਦੱਸ ਐਸਐਸਪੀ ਐਸਐਚਓ ਸਾਹਿਬ, ਹਾਂ, ਘਰਿੰਡੇ ਮੁੰਸ਼ੀ ਰੱਖ ਲਓਗੇ? ਸੋਚਦੇ ਆ। ਐਸਐਚਓ, ਓ ਐਸਐਚਓ, ਹੁਣ ਕੀ ਹੋ ਗਿਆ? ਰਾਜਦੂਤ ਸਟਾਰਟ ਹੋ ਗਿਆ, ਚੱਲ ਦੁੱਧ ਪਕਾਈਏ। ਵੱਡਾ ਐਸਐਸਪੀ ਹੈ। ਕਰਨੀ ਪੈਣੀ ਓਏ, ਉਹ ਕੋਈ ਗੱਲ ਨੀ, ਹੌਸਲਾ ਰੱਖ ਖੜਾ ਹੋ। ਉਹ ਕਿੱਧਰ ਨੂੰ ਗਿਆ? ਲੱਗਦਾ ਸਜੇ ਗਿਆ। ਨਹੀਂ ਨਹੀਂ, ਖੱਬੇ ਗਿਆ। ਕੋਈ ਨੀ, ਕਰਦੇ ਆ ਕੁਛ। ਹਾਂ ਯਾਰ, ਮੈਂ ਇੱਕ ਮਿੰਟ ਹੈ ਭਾਈ ਸਾਹਿਬ, ਪੁਲਿਸ ਵਾਲੇ ਖੜੇ। ਤੇਰਾ ਸਾਹ ਚੜਾ ਹੈ, ਮੈਂ ਗੱਲ ਕਰਦਾ ਭਾਈ ਸਾਹਿਬ। ਹਾਂਜੀ, ਰਾਜਦੂਤ ਵਾਲਾ ਦੁੱਧ? ਨਹੀਂ ਨਹੀਂ, ਮੇਰੇ ਮਤਲਬ ਦੁੱਧ ਵਾਲਾ ਰਾਜਦੂਤ ਕਿੱਧਰ ਨੂੰ ਗਿਆ? ਆ ਲੈਫਟ ਹੋ ਕੇ ਰਾਈਟ ਨੂੰ ਗਿਆ ਜੀ। ਠੀਕ ਹੈ, ਹੁਣ ਦੱਸ ਮੈਨੂੰ। ਚਲੋ ਚਲ, ਫੋਲੋ ਕਰ, ਭਾਜੋ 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 ਭਾਜੋ। Hey, yo, I'm chillin' with my man. Yo, we up in the bend, yo, we lookin' so grand. Hey, yo, I'm chillin' and you don't know with my man Buddha. Yo, straight oh, up, kar, he ain't no one. Oye, thoda ja lock. Oh, damn. How may lock this? Those. That. Oh, teri. Oh, wow, baby. Vekha election ch khade honda fayda. ਹਾਏ ਵੇ, ਹੁਣ ਤਾਂ ਮੈਨੂੰ ਤੇਰੇ ਵੀਰ ਬੂਟੇ ਤੇ ਵੀ ਪਿਆਰ ਆਣ ਲੱਗ ਪਿਆ। ਬਸ ਮੈਂ ਵੀ ਸੋਚ ਲਿਆ ਕਿ ਮੈਂ ਉਹਦੀ ਕੰਪਲੇਂਟ ਕਰੂੰਗੀ। ਲਓ ਜੀ, ਐਸੀ ਕੰਪਲੇਂਟ ਕਰੂੰਗੀ, ਐਸੀ ਕੰਪਲੇਂਟ ਕਰੂੰਗੀ ਕਿ ਦੁਨੀਆ ਦੇਖੂਗੀ। ਓ ਬਾਬੀ, ਕੰਪਲੇਂਟ ਨਹੀਂ ਕੰਪੇਨ। ਓ ਜੋ ਵੀ ਹੁੰਦਾ, ਮੰਗਣੇ ਤਾਂ ਵੋਟ ਹੀ ਹੁੰਦੇ ਆ। ਹਾਂ, ਸਹੀ ਗੱਲ ਆ, ਸਾਡੇ ਕੈਨੇਡਾ ਵਿੱਚ ਸਾਰੇ ਵਿਮਨ ਹੀ ਖੜੇ ਹੁੰਦੇ ਆ। ਹਿਲਰੀ ਕਲਿੰਟਨ, ਮਿਸ਼ੇਲ ਓਬਾਮਾ, ਨਿੱਕੀ ਮਿਨਾਜ, ਡਰੇਕ ਦੇ ਨਾਲ ਫੈਮਿਲੀ ਸਪੋਰਟ। ਓ ਜਾ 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 ਜਾ। ਓ ਜਾ ਜਾ ਨੀ, ਯਾ ਯਾ। ਓ ਜੋ ਵੀ ਹੁੰਦਾ, ਕਰਨੀ ਤਾਂ ਹਾਂ ਹੋਈ ਹੁੰਦੀ ਆ। ਹੁਣ ਨਾ ਤੁਸੀਂ ਮੇਰੀ ਸਪੀਕ ਸੁਣੋ। ਓ ਭਾਬੀ, ਸਪੀਕ ਨੀ, ਸਪੀਚ। ਓ ਜੋ ਵੀ ਹੁੰਦੀ ਆ, ਬੋਲਣਾ ਤਾਂ ਝੂਠ ਹੀ ਹੁੰਦਾ। ਇੱਕ ਮਿੰਟ, ਮੈਂ ਪੈਣੋ ਐਂਡ ਪ੍ਰਾਵੋ ਐਂਡ ਪਰਚਾਈਓ ਵੋਟਾ ਐਂਦਰੀ ਪਾਈਓ ਹਮ ਵਿਰੋਧੀਓ ਕੇ ਫੱਤੇ ਚੂਕ ਦੇਂਗੇ ਉਨਕੇ ਪੁਤਲੇ ਹਮ ਫੂਕ ਦੇਂਗੇ ਠੁੱਕ ਤਾਲੀ ਅੱਗੇ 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 ਹਮਾਰੇ ਦੇਸ਼ ਮੇ ਡੂਮਣਾ ਕ੍ਰੈਸੀ ਹੈ। ਓ ਬਾਬੀ, ਡੂਮਣਾ ਕ੍ਰੈਸੀ ਨਹੀਂ, ਡੈਮੋਕ੍ਰੇਸੀ। ਜੋ ਵੀ ਹੁੰਦਾ ਹੁੰਦਾ ਤਾਂ ਲੋਕਤੰਤਰ ਜਿਹਾ ਹੀ ਆ ਨਾ। ਲਓ ਜੀ, ਚੰਗਾ ਹੋ ਗਿਆ ਜੋ ਤੁਸੀਂ ਆ ਗਏ। ਚਲੋ, ਪਹਿਲੀਆਂ ਵੋਟਾਂ ਅਸੀਂ ਮੁਹੱਲੇ 'ਚ ਹੀ ਮੰਗ ਲੈਂਦੇ ਆ। ਠੀਕ ਹੈ, ਇਸ ਬਹਾਨੇ ਲੋਕ ਮੇਰਾ ਕੈਚਅਪ ਵੀ ਦੇਖ ਲੈਣਗੇ। ਓ ਭਾਬੀ, ਕੈਚਅਪ ਨਹੀਂ, ਮੇਕਅਪ। ਓ ਜੋ ਵੀ ਹੁੰਦਾ, ਥੱਪੜਾਂ ਦਾ ਪਾਊਡਰ ਪੂਡਰ ਹੀ ਹੁੰਦਾ। ਪਹਿਲੀ ਵਾਰ ਜ਼ਿੰਦਗੀ ਚ ਉੱਚੀ ਅੱਡੀ ਦੀ ਹੀਲ ਪਾਈ ਆ, ਹੌਲੀ ਚਲੋ। ਤੇਰੋ ਪੰਜ ਮਿੰਟ ਸਤਿਕਾਲ ਜੀ, ਸਤਿਕਾਲ। ਫਿਕਰ ਨਾ ਕਰੇ ਜੀ, ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੇ ਨਾਲ ਆ, ਰਲ ਮਿਲ ਕੇ ਸਾਰਿਆਂ ਨੇ ਜਿੱਤਣਾ। ਜਿੱਤਣਾ ਤਾਂ ਅਸੀਂ ਹੋਏ, ਜਿੱਤ ਤਾਂ ਸਾਡੀ ਹੈ, ਪਰ ਤੁਹਾਡਾ ਨਾਲ ਮਾੜਾ ਮੋਟਾ ਨਾਂ ਜੁੜ ਜੂਗਾ। ਪੰਸੀ ਲਾਲ ਸ਼ਰਮਾ, ਇਹ ਲੇਡੀ ਵੀ ਵੋਟਾਂ 'ਚ ਖੜੀ ਹੈ? ਤੂੰ ਮੈਨੂੰ ਦੱਸਿਆ ਨਹੀਂ ਵੋਟਾਂ 'ਚ ਕਾਹਨੂੰ ਖੜੀ ਹੈ ਜੀ।
ਇਹ ਤਾਂ ਆਪਣੀ ਲਵਲੀਨ ਜਿਹੜੇ ਮੁੰਡੇ ਨਾਲ ਬੂਟਾ ਸਿੰਘ ਦੀ ਘਰਵਾਲੀ ਹੈ ਜੀ, ਵੋਟਾਂ ਘੱਟ ਮੰਗਦੀ ਹੈ, ਆਪਣੇ ਸੂਟਾਂ ਦਾ ਪ੍ਰਚਾਰ ਵੱਧ ਕਰਦੀ, ਜਿਹੜੇ ਆਪਾਂ ਨੇ ਸਪੌਂਸਰ ਕੀਤੇ ਹੈ। ਅੱਛਾ ਅੱਛਾ, ਫਿਰ ਤੇ ਇਹ ਸਾਡੇ ਵੱਲ ਦੀ ਹੋਈ, ਆਪਣੇ ਵੱਲ ਦੀ ਉਹ ਸਮਝੋ ਜੀ, ਜਿਹੜੇ ਵੀ ਘਰ ਵਿੱਚ ਵੋਟਾਂ ਲੈਣ ਵਾਸਤੇ ਜਾਂਦੀ ਉੱਥੇ ਹੀ ਪੰਗਾ ਲੈ ਲੈਂਦੀ ਹੈ। ਬੂਟਾ ਸਿੰਘ ਜਿੰਦਾਬਾਦ, ਬੂਟਾ ਸਿੰਘ ਜਿੰਦਾਬਾਦ, ਜਿੰਦਾਬਾਦ ਬੂਟਾ ਸਿੰਘ। ਬੂਟੇ ਦੀ ਵੋਟਾਂ ਤੋੜਦੀ ਹੈ ਨਾ ਬਸ, ਇਹਦਾ ਉਹ ਰੇਡੀਓ ਹੈ ਜਿਹਦੇ ਤੇ ਜਲੰਧਰ ਲਾਈਏ ਤਾਂ ਲਾਹੌਰ ਫੜ ਲੈਂਦਾ, ਜੇ ਦਿੱਲੀ ਲਾਈਏ ਤਾਂ ਸੂਰਤਗੜ੍ਹ ਜਾ ਵੜਦਾ। ਕੀ ਵਜਾਰਤ ਪਾਈ ਜਾਂਦਾ, ਮਤਲਬ ਜੇ ਭੈਣ ਜੀ ਕਹੀਏ ਫੇਰ ਗੁੱਸਾ ਕਰ ਜਾਂਦੀ ਹੈ, ਜੇ ਭਾਬੀ ਜੀ ਕਹੀਏ ਤਾਂ ਕਰੰਟ ਮਾਰਦੀ ਹੈ। ਮੈਂ ਤਾਂ ਸਾਕਸ਼ਾਤ ਘਰੇ ਜਾ ਕੇ ਪਿਆਰ ਦੇਖ ਕੇ ਆਇਆ। ਉਹ ਇਹਦੇ ਨਾਲ ਮੈਂ ਹਿਸਾਬ ਕਰਦਾ। ਹਲੋ, ਪੰਗਾ ਨਾਲ ਹੀ ਭੂੰਡਾਂ ਦਾ ਖੱਖਰ ਹੈ, ਬੜੀ ਲੜਾਕੀ ਹੈ, ਚਾਰ ਚਫੇਰੇ ਪੱਤਰਕਾਰ ਫਿਰਦੇ ਆ, ਜੇ ਕਿਸੇ ਨੇ ਖਬਰ ਲਾ ਦਿੱਤੀ ਆਪਣੀਆਂ ਵੋਟਾਂ ਟੁੱਟ ਜਾਣੀਆਂ, ਇਹਦਾ ਜਾਣਾ ਕੱਖ ਨਹੀਂ ਤੇ ਆਪਣਾ ਰਹਿਣਾ ਕੱਖ ਨਹੀਂ। ਆ ਚੁੱਪ ਕਰਕੇ ਬਾਈਪਾਸ ਹੋ ਚਲੋ। ਓ ਐਮਐਲਏ ਸਾਹਿਬ, ਗੱਲ ਸੁਣ ਤੂੰ, ਐਮਐਲਏ ਸਾਹਿਬ ਵੋਟ ਸਾਨੂੰ ਹੀ ਪਾਈਓ। ਠੀਕ ਹੈ ਭਾਬੀ ਜੀ, ਫਟਾ ਮੁੱਤ ਤੇਰੇ ਮਿਸਿਸ ਬੂਟਾ ਸਿੰਘ ਨਹੀਂ ਕਹਿ ਸਕਦਾ, ਮਰ ਜਾਣਾ। ਹਾਂਜੀ ਮਿਸਿਸ ਬੂਟਾ ਸਿੰਘ ਜੀ। ਓਕੇ, ਓ ਚਲੋ ਭਾਬੀ, ਚਲੋ ਬਾਈ। ਬੂਟਾ ਸਿੰਘ ਜਿੰਦਾਬਾਦ, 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 ਬੂਟਾ ਸਿੰਘ ਜਿੰਦਾਬਾਦ। ਨੀ ਤੂੰ ਇੱਥੇ ਵੀ ਆ ਗਈ, ਕੀ ਚਾਹੁੰਦੀ ਆ ਤੂੰ? ਅਜੇ ਜਿਉਨੀ ਆ? ਐ ਨਹੀਂ ਮਰਦੀ ਮੈਂ, ਤੈਨੂੰ ਮਾਰ ਕੇ ਮਰੂੰ। ਆਏ ਹਾਏ, ਮਰ ਗਏ ਮੈਨੂੰ ਮਾਰਨ ਵਾਲੇ, ਨਿੰਬੂ ਵਾਂਗ ਨਿਚੋੜ ਕੇ ਤੇਰਾ ਖੂਨ ਪੀਊਂਗੀ ਮੈਂ। ਹੱਥ ਤਾਂ ਲਾ ਕੇ ਦੇਖ, 11,000 ਬੁਲਟ ਵਾਂਗੂ ਕਰੰਟ ਨਾ ਮਾਰਾਂ। ਅੱਛਾ, ਹੱਥ ਲਾਣ ਨੂੰ ਤੂੰ ਬਠਿੰਡੇ ਦਾ ਥਰਮਲ ਪਲਾਂਟ ਆ, ਨੀ ਉਡਾਨੀ ਆ ਮੈਂ ਤੇਰਾ ਫਿਊਜ। ਇੱਧਰ ਆ, ਤੈਨੂੰ ਮੈਂ ਦੱਸਾਂ ਪਤਾ। ਓ ਭਾਬੀ ਛੱਡ ਦੇ, ਦਾਦੋ ਜਹੀ ਆ, ਵੀ ਆ ਵੋਟਾਂ ਮੰਗਣਾ ਆ, ਪਰਦਾਣੀ ਆ, ਛੱਡ ਦੇ। ਓ ਭਾਬੀ ਛੱਡ ਦੇ, ਰੋਕ ਲਾ ਮੈਨੂੰ। ਓ ਭਾਬੀ ਛੱਡ ਦੇ, ਮੇਰੇ ਹੱਥੋਂ ਓ ਜਾਣ ਦੇ, ਕਿਸੇ ਨੂੰ ਲੁਕਦੀ ਤਾਂ ਨਾ ਫਿਰਦੀ ਐ ਸਾਹਮਣੇ ਆ। ਬਟ ਓਏ, ਪੀਲੇ ਦੰਦਾਂ ਵਾਲੀ ਕਿਹੜੀ ਨਹੀਂ ਮਰ ਜਾਂਦੀ ਐ। ਸੌਰੀ, ਅਸੀਂ ਤਾਂ ਵੋਟਾਂ ਮੰਗਰਾਈ ਸੀ। ਕੋਈ ਲੋੜ ਨਹੀਂ ਐ ਦੇਖੋ ਵੋਟ ਮੰਗਣ ਦੀ, ਇਹਦੀ ਇੱਕ ਵੋਟ ਨਾ ਬੂਟੇ ਨੇ ਡੀਸੀ ਨਹੀਂ ਲੱਗ ਜਾਣਾ। ਹੁਣ ਹਰ ਕਾ ਪਿੱਛੇ, ਅੱਜ ਮੇਰੇ ਕੋਲ ਟਾਈਮ ਨਹੀਂ ਸੀ, ਕਦੀ ਖੁੱਲਾ ਟਾਈਮ ਮਿਲੇ ਤਾਂ ਫੇਰ ਕਰੂੰਗੀ ਤੇਰੇ ਨਾਲ ਨਿਊਕਲੀਅਰ ਬਾਰ। ਓ ਬਾਬੀ, ਨਿਊਕਲੀਅਰ ਹੁੰਦਾ? ਓ ਜੋ ਵੀ ਹੁੰਦੀ ਆ, ਹੁੰਦੀ ਤਾਂ ਲੜਾਈ ਆ ਨਾ। ਇੱਧਰ ਆ, ਤੈਨੂੰ ਮੈਂ ਦੱਸਾਂ ਪਤਾ। ਰੁਕ ਲਾ, ਮੇਰੇ ਨਾਲ ਤਾਂ ਖੂਨ ਹੋ ਜਾਣਾ, ਤੇਰੇ ਕੜੂ ਚੜੇ। ਹੈਲੋ, ਪੈਰੀ ਪੈਣਾ ਅੰਕਲ ਜੀ। ਹਾਂ ਰੌਕੀ ਬੇਟਾ, ਜਿਉਂਦਾ ਰਹਿ। ਤੂੰ ਬੀਐਸ ਨਾਲ ਗੋਦਾਮ ਤੋਂ ਸ਼ਰਾਬ ਦੀ ਪੇਟੀਆਂ ਲੈ ਕੇ ਕੱਲੇ ਕੱਲੇ ਪਿੰਡ ਪਹੁੰਚਾ ਦਿਓ। ਓ ਯਾਰ, ਕੀ ਬਿੱਲੀਆਂ ਬਣਾਈ ਜਾਂਦਾ ਤੂੰ, ਕਾਰਟਨ ਕੂਟਨ ਨਾ ਬਣਾਇਆ ਕਰ, ਕੋਈ ਚਾਹੀਦਾ ਕੰਮ ਕਰ ਲਿਆ ਕਰ। ਯੋ, ਵਾਈ ਯੂ ਗੈਟਿੰਗ ਮੈਡ ਮੈਨ, ਦਿਸ ਇਜ਼ ਆਲ ਵਰਕ ਰਾਈਟ ਹੇਅਰ, ਹੁਣ ਤੈਨੂੰ 16 ਮਿਲ ਗਿਆ, ਤੂੰ ਮੈਨੂੰ ਭੁੱਲ ਗਿਆ ਬ੍ਰੋ, ਕਮ ਔਨ ਮੈਨ, ਟੀਮ ਯੂ ਐਂਡ ਮੀ ਮੈਨ। ਆਜੋ ਜੀ ਆਜੋ, ਬਖਤਾਵਰ ਸਿੰਘ ਵੱਲੋਂ 13ਵੇਂ ਰਤਨ ਦਾ ਖੁੱਲਾ ਭੰਡਾਰਾ, ਲੈ ਜੋ ਇਹ ਮੌਕਾ, ਬਾਰ ਬਾਰ ਨਹੀਂ ਮਿਲਦਾ ਹੁੰਦਾ, ਪੂਰੇ 5 ਸਾਲ ਬਾਅਦ ਆਉਂਦਾ, 5 ਸਾਲ ਬਾਅਦ, ਆਜੋ ਲੈ ਜੋ ਲੈ ਜੋ, ਆਜੋ ਆਜੋ ਆਜੋ, ਜਿਨ੍ਹਾਂ ਦੇ ਦਿਲ ਖੁੱਲੇ ਉਹਨਾਂ ਦੇ ਭੰਡਾਰੇ ਖੁੱਲੇ, ਆਜੋ ਵੀ ਆਜੋ। ਬੋਲ ਬਖਤਾਵਰ ਸਿੰਘ, ਜਿੰਦਾਬਾਦ। ਮੋਰ ਕਿਤੇ ਲਾਉਂਗਾ? ਕੈਂਚੀ ਤੇ। ਸ਼ਾਬਾਸ਼, ਕੈਂਚੀ ਦਾ ਧਿਆਨ ਰੱਖਣਾ, ਕੈਂਚੀ ਦਾ। ਠੀਕ ਹੈ ਜੀ, ਠੀਕ ਹੈ। ਬਖਤਾਵਰ ਸਿੰਘ ਜਿੰਦਾਬਾਦ, ਬਖਤਾਵਰ ਸਿੰਘ ਜਿੰਦਾਬਾਦ, ਬਖਤਾਵਰ ਸਿੰਘ। ਉਹ ਕੀ ਬਖਤਾਵਰ ਸਿੰਘ ਲਈ ਆ? ਬੂਟਾ ਸਿੰਘ ਬੋਲ। ਬੂਟਾ ਸਿੰਘ ਇੱਦਾਂ ਹੀ ਕਿੱਦਾਂ ਬੋਲੂਗਾ, ਥੋੜਾ ਮਾਲ ਪਾਣੀ ਵੰਡੋ। ਯੋ ਬ੍ਰੋ, ਵਾਟਸ ਮਾਲ ਪਾਣੀ ਬ੍ਰੋ? ਮਾਲ ਪਾਣੀ ਉੱਧਰ ਦੇਖੋ, ਰੋਕੀ। ਹੈਲੋ ਭਾਈ ਸਾਹਿਬ, ਹਲਵਾਈ ਆਪਣੀਆਂ ਜਲੇਬੀਆਂ ਆਪ ਨਹੀਂ ਖਾਂਦਾ ਹੁੰਦਾ, ਤੂੰ ਵੰਡਦਾ ਘੱਟ ਹੈ ਤੇ ਪੀਂਦਾ ਜ਼ਿਆਦਾ ਹੈ। ਆ ਚੋਣਾਂ ਦੇ ਦਿਨਾਂ 'ਚ ਦੇਵਦਾਸੀ ਨਾ ਦਿਖਾ ਆਪਣੀ, ਪਰ ਉਹ ਬਾਅਦ 'ਚ ਲੱਭ ਲਈ, ਸਾਨੂੰ ਪਾਰ ਬੁਲਾਉਣ 'ਤੇ ਕਿਉਂ ਲੱਗਿਆ? ਚਲੋ ਆਜੋ ਜੀ, ਆਜੋ ਆਜੋ, ਖੁੱਲ੍ਹੇ ਭੰਡਾਰੇ ਆਜੋ ਆਜੋ ਆਜੋ। ਬਾਈ ਜੀ ਉੱਧਰ ਦੇਖੋ, ਵੀਡੀਓ ਬਣ ਰਹੀ ਹੈ। ਹੈਲੋ, ਇਹ ਸਟਿੰਗ ਆਪਰੇਸ਼ਨ ਦਾ ਜ਼ਮਾਨਾ ਹੈ, ਜੇ ਚੋਣ ਕਮਿਸ਼ਨ ਨੂੰ ਵੀਡੀਓ ਪਹੁੰਚ ਗਈ, ਇਲੈਕਸ਼ਨ ਕੈਂਸਲ ਹੋਜੂ, ਆਪਣਾ ਕਰੋੜਾਂ ਦਾ ਨੁਕਸਾਨ ਹੋਜੂ। ਭੱਜ ਲਓ ਇੱਥੋਂ, ਮੈਂ ਤਾਂ ਕਹਿੰਦਾ ਕਿਤੇ ਹੋਰ ਜਾ ਕੇ ਵੰਡਦੇ ਹਾਂ, ਆਜੋ ਪੰਗੇ ਨਾ ਲਓ। ਆਉਣ ਦੇ ਇਹਨਾਂ ਨੂੰ, ਸਾਲਿਆਂ ਦੀ ਮੌਤ ਆਈ ਹੈ। ਓ ਨਿਕਲ ਜਾ ਇੱਥੇ ਰੋਕੀ, ਚੱਪਣ ਜੂ ਨਾ ਆਪਣੀ। ਭਾਈ ਜੀ ਸਾਰਾ ਪਿੰਡ ਆ ਗਿਆ, ਭੱਜੋ ਆਜੋ। ਬਾਈ ਲੱਗਦਾ ਇਸ ਵਾਰੀ ਬੂਟਾ ਕਿਸੇ ਨਾ ਕਿਸੇ ਦੀ ਜੜ੍ਹਾਂ 'ਚ ਬੈਠੂਗਾ। ਬਾਈ ਬੂਟਾ ਕਿਤੇ ਆਪ ਹੀ ਨਾ ਜੜ੍ਹੋਂ ਉੱਖੜ ਜਾਵੇ। ਉਹ ਕਹਿੰਦੇ ਆ ਨਾ, ਵੱਡੇ ਦਰਖਤ ਥੱਲੇ ਛੋਟਾ ਦਰਖਤ ਨਹੀਂ ਪੈਦਾ ਹੁੰਦਾ।
ਲੋਕ ਇਸ ਵਾਰ ਆਪਣੇ ਹਲਕੇ 'ਚ ਨਵਾਂ ਬੂਟਾ ਲਾਉਣ ਦੀ ਸੋਚ ਰਹੇ ਨੇ। ਪੁਰਾਣੇ ਬੂਟੇ ਨੇ ਹੁਣ ਤੱਕ ਨਾ ਛਾਂ ਦਿੱਤੀ ਹੈ ਨਾ ਫਲ। ਉਹ ਇਹ ਤਾਂ ਉਹੀ ਗੱਲ ਹੋ ਗਈ ਬਈ। ਇੱਕ ਦਿਨ ਇਹਦੇ ਵਰਗਾ ਬੰਦਾ ਅੱਗੇ ਬਹਿ ਗਿਆ ਮੇਰੇ ਕੋਲ ਬਈ, ਕਹਿੰਦਾ ਆਖੇ ਵਾਲ ਕਿੱਡੇ ਕਿੱਡੇ ਨੇ। ਮੈਂ ਕਿਹਾ 5 ਮਿੰਟ ਖੜ ਜਾ, ਥੱਲੇ ਹੀ ਆਉਣ ਵਾਲੇ ਨੇ, ਵੋਟਾਂ 'ਚ ਸਭ ਪਤਾ ਲੱਗ ਜੂ ਨਾਲੇ। ਇਸ ਵਾਰੀ ਹਵਾ ਬੂਟੇ ਦੀ ਬਣ ਰਹੀ ਹੈ ਤੇ ਹਵਾ ਨੂੰ ਹਨੇਰੀ ਬਣਨ 'ਚ ਟਾਈਮ ਨਹੀਂ ਲੱਗਦਾ। ਬੂਟਾ ਆਪਣੇ ਵਰਗਾ ਬੰਦਾ ਹੈ, ਉਹਨੂੰ ਲੋਕਾਂ ਦੀਆਂ ਦੁੱਖ ਤਕਲੀਫਾਂ ਦਾ ਪਤਾ ਹੈ। ਆਹ ਗੱਲਾਂ ਦਾ ਕਿੱਥੇ ਪਤਾ? ਜਿੰਨੇ ਵਜੇ ਗਰੀਬ ਉੱਠਦਾ ਹੈ ਉਨੇ ਵਜੇ ਅਮੀਰ ਪਾਰਟੀਆਂ ਕਰਕੇ ਸੌਂਦੇ ਨੇ। ਉਹ ਕਿਸੇ ਨੇ ਬਿਲਕੁਲ ਠੀਕ ਕਿਹਾ ਬਈ, ਅਮੀਰ ਬੰਦਾ ਮੁਰਗਾ ਉਦੋਂ ਖਾਂਦਾ ਹੈ ਜਦੋਂ ਅਮੀਰ ਬਿਮਾਰ ਹੁੰਦਾ, ਗਰੀਬ ਬੰਦਾ ਮੁਰਗਾ ਉਦੋਂ ਖਾਂਦਾ ਜਦੋਂ ਮੁਰਗਾ ਬਿਮਾਰ ਹੁੰਦਾ। ਅਖੇ ਵਿਚਾਰੇ ਨੇ ਵੈਸੇ ਵੀ 3-4 ਦਿਨ ਤੱਕ ਮਾਰੀ ਜਾਣਾ, ਇਹਨੂੰ ਖਾਈ ਲਓ। ਆ ਲੈ ਬਈ ਪੈਸੇ। ਆਓ ਜੀ, ਚੱਲ ਬਹਿ ਜਾ ਬਈ, ਆ ਜਾ। ਇਸ ਵਾਰੀ ਮੁਕਾਬਲਾ ਬੜਾ ਸਖਤ ਹੈ, ਦੋਨਾਂ ਦੇ ਸਿੰਘ ਫਸਣਗੇ ਜ਼ਰੂਰ। ਉਹ ਸਾਲਿਆ ਖੀਰੇ ਤਾਂ ਬਦਲ ਦੇ, ਪਤਾ ਨਹੀਂ ਕਿੰਨਿਆਂ ਕਦੇ ਜੂਠੇ ਨੇ ਇਹ। ਖੜ ਜਾ, ਬਦਲ ਦਿੰਦੇ ਆ, ਬਦਲ ਦਿੰਦੇ ਆ। ਉਹ ਇੱਥੇ ਉਸਤਰੇ 'ਚ 15-15 ਦਿਨ ਬਲੇਡ ਨਹੀਂ ਬਦਲੀ ਦਾ, ਤੈਨੂੰ ਖੀਰਿਆਂ ਦੀ ਪਈ ਆ। ਏ ਆਹ ਲੈ ਬਦਲ ਤੇ ਖੀਰੇ ਵੀ ਤੇਰੇ। ਅੰਦਰ ਬਹੁਤ ਜ਼ੋਰ ਜ਼ੋਰ ਹੱਸੜੇ ਆ, ਕਿਆ ਗੱਲ ਹੈ? ਉਹ ਗੱਲ ਕੀ ਹੋਣੀ ਹੈ, ਅੰਦਰ ਵੋਟਾਂ ਦੀਆਂ ਗੱਲਾਂ ਚੱਲਦੀਆਂ ਸੀ। ਕਿਆ ਕਹਿੰਦੇ? ਉਹ ਕਹਿਣਾ ਕੀ ਹੈ, ਕਹਿੰਦੇ ਐਤਕੀ ਹਵਾ ਬੂਟੇ ਵੱਲ ਦੀ ਹੈ। ਹਵਾ ਬੂਟੇ ਦੀ ਚੱਲ ਰਹੀ ਹੈ? ਹਾਂ। ਅੱਛਾ, ਤੂੰ ਕਿਆ ਲੈਣਾ? ਤੂੰ ਆਪਣੇ ਬੂਟ ਪਾਲਿਸ਼ ਕਰ। ਆਹੋ ਭਾਈ, ਆਪਾਂ ਤਾਂ ਆਪਣੇ ਬੂਟ ਪਾਲਿਸ਼ ਕਰੀਏ। ਹਵਾ ਬੂਟੇ ਵੱਲ ਦੀ ਚੱਲਦੀ ਪਈ ਹੈ, ਪਹਿਲਾਂ ਫੋਨ ਕਰਕੇ ਪੀਏ ਦੀ ਤਾਂ ਹਵਾ ਕੱਢਾਂ। ਹੈਲੋ ਪੀਏ ਸਾਹਿਬ। ਯਾਰ ਜ਼ਿੰਦਗੀ ਦੇ ਵਿੱਚ ਕਦੀ ਸੋਚਿਆ ਨਹੀਂ ਸੀ ਆਪਣੇ ਵਿਆਹ ਵਾਸਤੇ ਵੋਟਾਂ ਪਾਉਣੀਆਂ ਪੈਣਗੀਆਂ। ਯੋ ਬ੍ਰੋ, ਸਾਡੇ ਕੈਨੇਡਾ ਵਿੱਚ ਇੱਦਾਂ ਨਹੀਂ ਹੁੰਦਾ ਮੈਨ। ਜੇ ਤੁਸੀਂ ਕਿਸੇ ਨੂੰ ਲਾਈਕ ਕਰੋ ਦੈਨ ਵਿਆਹ ਕਰੋ, ਜੇ ਨਹੀਂ ਲਾਈਕ ਕਰਦੇ ਦੈਨ ਫ੍ਰੀਕਿੰਗ ਡਿਵੋਰਸ। ਉਹ ਤੁਹਾਡਾ ਕੈਨੇਡਾ, ਤੁਹਾਡਾ ਸਲੇਡਾ। ਤੂੰ ਪੋਸਟਰ ਲਾ ਜਾ ਕੇ, ਮੈਂ ਲਵਲੀ ਨੂੰ ਫੋਨ ਕਰ ਲਾਂ। ਹਾਂਜੀ, ਕਿੱਦਾਂ? ਕੁਝ ਨਹੀਂ ਯਾਰ, ਤੂੰ ਸੁਣਾ, ਕੀ ਹਾਲ ਹੈ? ਵਧੀਆ, ਕੀ ਕਰੀ ਜਾਂਦੇ ਹੋ? ਬਸ ਯਾਰ, ਪੋਸਟਰ ਲਗਾਈ ਜਾ ਰਹੇ ਸੀ। ਪੋਸਟਰ ਮਤਲਬ? ਮਤਲਬ ਲੋਕੀ ਆਪਣੇ ਵਿਆਹ ਵਾਸਤੇ ਕਾਰਡ 'ਚ ਪਾਉਂਦੇ ਨੇ ਤੇ ਅਸੀਂ ਪੋਸਟਰ। ਮੈਨੂੰ ਤਾਂ ਬਹੁਤ ਡਰ ਲੱਗ ਰਿਹਾ, ਪਤਾ ਨਹੀਂ ਆਪਣਾ ਕੀ ਬਣੂ। ਓਹੋ, ਬੰਨਾ ਕੀ ਹੈ? ਐਮਐਲਏ ਬਣੂ ਸਾਡਾ ਬਾਈ ਤੇ ਮੈਂ ਬਣੂ ਤੇਰੇ ਡੈਡੀ ਦਾ ਜਵਾਈ। ਐਮਐਲਏ ਬਣੂ ਸਾਡਾ ਬਾਈ, ਐਮਐਲਏ ਬਣੂ। ਓ ਗੋਡ, ਤੁਸੀਂ ਦੋਨੋਂ ਹੀ ਕਬਲੇ ਹੋ, ਮੈਂ ਬਾਅਦ ਵਿੱਚ ਗੱਲ ਕਰਨੀ ਹੈ। ਤੇਰਾ ਡੈਡੀ ਦਾ ਜਵਾਈ। ਪੰਗਣੰਗ ਕੰਗ ਪੰਗਣੰਗ। ਪੋਸਟਰ ਲਾ ਜਾ ਕੇ ਯਾਰ, ਮੈਂ ਅੱਗੇ ਵੀ ਜਾਣਾ ਵਾ, ਕੰਮ ਕਰ ਜਾ ਕੇ ਆਪਣਾ। ਯੋ ਮੈਨ, ਯੂ ਡੋਨਟ ਲਾਈਕ ਟੂ ਹੈਵ ਫਨ ਬ੍ਰੋ। ਇਫ ਪੰਗਣੰਗ ਕੰਗ ਪੰਗਣੰਗ। ਜਿਹੜੇ ਪਾਸੇ ਦੇਖੋ, ਬੂਟਾ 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 ਦੁਖੀ ਕਰ ਦਿੱਤਾ ਇਸ ਬੂਟੇ ਨੇ। ਸਰ, ਉਹ ਮਾਲੀ ਪੁੱਛਦਾ ਸੀ ਜਿਹੜੇ ਨਵੇਂ ਬੂਟੇ ਲਿਆਂਦੇ ਆ ਕਿੱਥੇ ਕਿੱਥੇ ਲਾਉਣੇ ਆ। ਮੇਰੇ ਸਿਰ ਤੇ ਲਾ ਦੋ। ਹੈ ਫਿਰ ਬੂਟਾ ਬੂਟਾ ਪੌਦਾ ਨਹੀਂ ਕਹਿ ਸਕਦਾ? ਇਹਨਾਂ ਬੂਟਿਆਂ ਨੂੰ ਛੱਡ, ਪਹਿਲਾਂ ਉਹ ਦੂਜੇ ਬੂਟੇ ਤੇ ਕੋਈ ਦਵਾਈ ਸ਼ਵਾਈ ਛਿੜਕੋ, ਦੇ ਜੜਾਂ ਫੈਲਦੀਆਂ ਜਾਂਦੀਆਂ ਨੇ। ਸਰ, ਤੁਸੀਂ ਫਿਕਰ ਕਿਉਂ ਕਰਦੇ ਹੋ? ਫਿਕਰ ਕਿਵੇਂ ਨਾ ਕਰਾਂ, ਇਹ ਵੇਖ, ਇਹ ਨਿਊਜ਼ਪੇਪਰ ਵੇਖ, ਅਖਬਾਰ ਵੇਖ, ਜਿਹੜੇ ਪਾਸੇ ਵੇਖੋ ਬੂਟਾ ਬੂਟਾ ਬੂਟਾ। ਅਖਬਾਰਾਂ ਦਾ ਕੀ ਹੈ ਜੀ, ਇਹ ਤਾਂ ਕੁਛ ਵੀ ਲਿਖ ਦਿੰਦੇ ਆ। ਤੁਸੀਂ ਕੱਲ੍ਹ ਦੀ ਵੱਡੀ ਰੈਲੀ ਹੋ ਲੈਣ ਦਿਓ, ਸਾਰੀ ਦਿਸ਼ਾ ਹੀ ਪਲਟ ਜਾਣੀ ਹੈ, ਸਾਰਾ ਮੀਡੀਆ ਤਾਂ ਆਪਾਂ ਨੇ ਬੁਲਾਇਆ ਹੋਇਆ। ਬੂਟੇ ਦੀਆਂ ਜੜਾਂ 'ਚ ਤਾਂ ਐਸਾ ਤੇਲ ਪਾਉਂ ਸਾਰੀ ਜ਼ਿੰਦਗੀ ਹਰਾ ਹੋਣ ਵਾਸਤੇ ਤਰਸੂ। ਪਹਿਲੀ ਵਾਰ ਖੁਸ਼ ਕੀਤਾ ਓਏ ਵੀ ਸ਼ਰਮਾ। ਸਰ, ਉਹ ਬੂਟਾ ਪੌਦੇ ਤੇਰੀ ਤੋਂ ਮੈਂ ਇੱਥੋਂ। ਬੂਟਾ ਬੂਟਾ ਬੂਟਾ, ਉਫ। ਕਮਾਲ ਹੈ ਤੇਰੇ ਵਾਲੀ, ਹੈ ਰੈਲੀ ਤੇ ਸਾਰੇ ਖਰਚੇ ਸਾਡੇ ਹੋ ਰਹੇ ਨੇ, ਆਪ ਕੱਲਾ ਹੀ ਇੱਥੇ ਬੈਠਾ ਕਮਾਈਆਂ ਕਰੀ ਜਾਂਦਾ ਹੈ। ਪੀ ਸਾਹਿਬ, ਰੌਲਾ ਨਾ ਪਾਇਆ ਕਰੋ, ਲੈ ਦੇ ਕੇ ਗੱਲਬਾਤ ਮੁਕਾ ਲਿਆ ਕਰੋ। ਮਤਲਬ ਇਹਦੀ ਤਾਂ ਕੀ ਲੋੜ ਸੀ, ਕਿਸੇ ਨੂੰ ਦੱਸਣਾ ਨਹੀਂ, ਘਬਰਾਉਣਾ ਨਹੀਂ ਹੈ। ਧਿਆਨ ਰੱਖੀ ਵੀ ਕਿਹੜਾ ਬੰਦਾ ਟਰੈਕਟਰ ਦੇ ਚੜ੍ਹਨ ਨੂੰ ਫਿਰਦਾ ਤੇ ਕਿਹੜਾ ਸਾਡੀ ਕੈਂਚੀ ਖੁੰਡੀ ਕਰਨ ਨੂੰ ਫਿਰਦਾ ਹੈ। ਹਾਂ, ਡਰੀ ਨਾ ਕਿਸੇ ਤੋਂ, ਕਹਿਦੀ ਆਰਾਮ ਨਾਲ ਵੀ ਪੀਏ ਸਾਹਿਬ ਨੇ ਬਿਠਾਇਆ, ਆਰਾਮ ਨਾਲ ਇੱਥੇ ਬੈਠਾ ਰਹੀ। ਮੈਂ ਨਹੀਂ ਘਬਰਾਉਂਦਾ ਪੀਏ ਸਾਹਿਬ, ਨਾਲੇ ਗੱਲ ਸੁਣੋ, ਤੁਸੀਂ ਵੀ ਨਾ ਘਬਰਾਉਣਾ, ਜੇ ਕੋਈ ਗੱਲਬਾਤ ਹੋ ਗਈ ਤੁਸੀਂ ਉਧਰ ਨੂੰ ਦੌੜ ਜਾਣਾ, ਮੈਂ ਇਧਰ ਨੂੰ ਦੌੜ ਜਾਣਾ। ਚੱਲ, ਰਿਪੋਰਟਾਂ ਪੱਕੀਆਂ ਦਈ, ਸਾਹਿਬ ਦੇਖ ਰਿਹਾ। ਲੈ ਕਮਾਲ ਹੈ, ਅੱਗੇ ਕਦੀ ਕੱਚੀ ਰਿਪੋਰਟ ਦਿੱਤੀ ਹੈ ਤੁਹਾਨੂੰ ਕੋਈ? ਬਖਤਾਵਰ ਸਿੰਘ ਜਿੰਦਾਬਾਦ, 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 ਬਖਤਾਵਰ ਸਿੰਘ। ਤੁਸੀਂ ਆਪਣਾ ਕੀਮਤੀ ਵੋਟ ਸਾਨੂੰ ਪਾਓ, ਕੈਂਚੀ ਦੇ ਨਿਸ਼ਾਨ ਨੂੰ। ਬਖਤਾਵਰ ਸਿੰਘ ਜਿੰਦਾਬਾਦ, ਬਖਤਾਵਰ ਸਿੰਘ ਜਿੰਦਾਬਾਦ, ਬਖਤਾਵਰ ਸਿੰਘ ਜਿੰਦਾਬਾਦ, ਜਿੰਦਾਬਾਦ। ਉਹ ਯਾਰ, ਮੈਨੂੰ ਦੱਸਤਾ ਦਿਓ, ਤੁਸੀਂ ਮੈਨੂੰ ਲਈ ਕਿੱਧਰ ਜਾਂਦੇ ਹੋ? ਬਾਈ ਜੀ, ਟੈਂਕੀ ਤੇ ਚੜ੍ਹਨ ਵਾਸਤੇ। ਉਹ ਯਾਰ, ਟੈਂਕੀ ਤੇ ਚੜ੍ਹਨ ਨੂੰ ਮੈਂ ਬੇਰੁਜ਼ਗਾਰ ਮਾਸਟਰ ਹਾਂ ਜੀ। ਬੇਰੁਜ਼ਗਾਰ ਮਾਸਟਰ ਆਪਣੇ ਹੱਕਾਂ ਲਈ ਟੈਂਕੀ ਤੇ ਚੜ੍ਹਦੇ ਨੇ।
ਹਾਂ ਪਰ ਬੂਟਾ ਸਿੰਘ ਲੋਕਾਂ ਦੇ ਹੱਕਾਂ ਲਈ ਟੈਂਕੀ ਤੇ ਚੜ ਰਿਹਾ। ਪ੍ਰੋਫੈਸਰ ਸਾਹਿਬ ਉਹ ਤਾਂ ਥੋੜਾ ਜੇ ਬੁਸ਼ ਅਫਗਾਨਿਸਤਾਨ ਜਾ ਕੇ ਚੜਾਈ ਕਰ ਸਕਦਾ, ਤੁਸੀਂ ਟੈਂਕੀ ਤੇ ਨਹੀਂ ਚੜ ਸਕਦੇ? ਤੇ ਬੁਸ਼ ਤੇ ਬੂਟੇ ਚ ਕੋਈ ਫਰਕ ਨਹੀਂ ਹੈਗਾ। ਉਹ ਨਾਲੇ ਬਾਈ ਜੀ ਤੇ ਚੜਨਾ ਯਾਰ ਸੌਖੀ ਗੱਲ ਹੈ ਯਾਰ। ਬਾਈ ਜੀ ਅਸੀਂ ਤੁਹਾਡੇ ਨਾਲ ਆ, ਤੁਸੀਂ ਉੱਤੇ ਤਾਂ ਚੜੋ ਯਾਰ। ਓਏ ਤੁਸੀਂ ਇੱਥੇ ਨਾਲ ਹੋ, ਜਾਣ ਤਾਂ ਮੈਂ ਨਾ ਉੱਪਰ, ਜੇ ਮੈਂ ਉੱਪਰੋਂ ਡਿੱਗ ਗਿਆ ਨਾ, ਓਏ ਓਏ ਮੇਰੇ ਟੋਟੇ ਨਹੀਂ ਗਿਣੇ ਜਾਣੇ, ਤੁਸੀਂ ਰਹਿਣ ਦੋ ਇਹਨਾਂ ਕੰਮਾਂ ਨੂੰ। ਤੁਸੀਂ ਇੱਕ ਕੰਮ ਕਰੋ, ਟੈਂਕੀ ਤੇ ਚੜੋ ਤੇ ਭਾਸ਼ਣ ਸ਼ੁਰੂ ਕਰੋ। ਚਲੋ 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 ਬਾਈ ਯਾਰ, ਮੇਰੀ ਨਹੀਂ ਦੇਖਣਾ, ਪਿੱਛੇ ਨਹੀਂ ਦੇਖਣਾ ਆਪਾਂ, ਯਾਰ ਚੜਨਾ ਬਸ, ਅੱਖਾਂ ਮੀਟ ਕੇ ਚੜ ਜਾਓ। ਬਾਹਰ ਨਹੀਂ ਟਹਿ ਸਕਦੇ ਆ ਬਾਈ ਯਾਰ। ਚਲੋ ਬਾਈ ਚਲੋ ਚਲੋ ਚਲੋ, ਆਪਾਂ ਨੂੰ ਟੈਂਕੀ ਤੇ ਚੜਨਾ? ਮੈਂ ਨਹੀਂ ਟੈਂਕੀ ਤੇ ਚੜਨਾ। ਕਿਉਂ? ਮੈਨੂੰ ਚੜਾਈ ਤੇ ਬਹੁਤ ਡਰ ਲੱਗਦਾ। ਅੱਛਾ ਡਰ ਲੱਗਦਾ, ਤਾਂ ਹੀ ਤਾਂ ਸਾਲੇ ਅਜੇ ਤੱਕ ਤੇਰੀ ਚੜਾਈ ਨਹੀਂ ਹੋਈ। ਉਹ ਜਿੱਥੇ ਉਮੀਦਵਾਰ ਜਾਊ ਆਪਾਂ ਨੂੰ ਜਾਣਾ ਪੈਣਾ। ਉਹ ਚੱਲ, ਉਹ ਤਾਂ 20 ਪੌੜੀਆਂ ਵੀ ਚੜ ਗਿਆ। ਚੱਲ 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 ਚੱਲ। ਅੱਜ ਤੱਕ ਕਿਸੇ ਹੋਰ MLA ਨੇ ਨਹੀਂ ਕੀਤਾ, ਉਹ ਅਸੀਂ ਕਰਾਂਗੇ ਤੁਹਾਡੇ ਲਈ। ਜਿੱਤੇਗਾ ਜੀ, ਜਿੱਤੇਗਾ, ਕੈਂਚੀ ਵਾਲਾ ਜਿੱਤੇਗਾ। ਉਹ ਵੇਖੋ ਬੂਟਾ ਸਿੰਘ ਕਿੱਥੇ ਚੜ ਗਿਆ। ਉਹ ਵੇਖੋ ਉੱਪਰ, ਉਹ ਤੁਹਾਡੇ ਵਿੱਚ ਮਾਰੂ ਆ ਤੁਹਾਨੂੰ। ਸ਼ਰਮਾ ਕੀ ਹੋ ਰਿਹਾ? ਸਾਰੇ ਉਧਰ ਭੱਜ ਗਏ ਜੀ। ਹਾਏ ਕਮਾਲ ਹੋ ਗਈ, ਲੋਕ ਇਧਰ ਦੌੜ ਰਹੇ ਨੇ। ਹਾਏ ਉਧਰ ਬੂਟਾ ਸਿੰਘ ਹੈ, ਮੈਂ ਬੂਟ ਵਾਲਾ, ਆਪਣਾ ਕੀ ਹੈ, ਦੋ ਜੋੜੇ ਚੱਕ ਕੇ ਇਧਰ ਕਰ ਲਾਂਗੇ, ਬੂਟ ਵਾਲੇ ਤੋਂ ਬੂਟਾ ਸਿੰਘ ਵਾਲੇ ਬਣ ਜਾਂਗੇ। ਬੂਟਾ ਸਿੰਘ ਜਿੰਦਾਬਾਦ, ਬੂਟਾ ਸਿੰਘ ਜਿੰਦਾਬਾਦ, ਬੂਟਾ ਸਿੰਘ ਜਿੰਦਾਬਾਦ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਉਹ ਰੈਲੀ ਛੱਡ ਕੇ ਇਧਰ ਹੀ ਰੈਲੀ ਜਾਏ ਹੋ। ਦੋ ਬੰਦੇ ਟੈਂਕੀ ਤੇ ਚੜੇ ਸੀ, ਜਾਂ ਸ਼ੋਲੇ ਫਿਲਮ 'ਚ ਧਰਮਿੰਦਰ ਚੜਿਆ ਸੀ, ਜਾਂ ਅੱਜ ਬੂਟਾ ਸਿੰਘ ਚੜਿਆ। ਮੇਰੇ ਵੀਰੋ, ਫਰਕ ਸਿਰਫ ਇੰਨਾ ਕੁ ਹੈ, ਧਰਮਿੰਦਰ ਬਸੰਤੀ ਵਾਸਤੇ ਚੜਿਆ ਸੀ, ਮੈਂ ਕ੍ਰਾਂਤੀ ਵਾਸਤੇ ਚੜਿਆ। ਆਓ ਅੱਜ ਹਾਰ ਦੇਈਏ। ਚਲੋ ਮੇਰੇ ਨਾਲ ਕੋਠੀ ਚਲੋ, ਚਲੋ ਇਕੱਠੇ ਹੋ ਜਾਈਏ। ਜਨਾਬ ਅਸੀਂ ਤੁਹਾਡਾ ਨਮਕ ਖਾਧਾ ਤੇ ਹੁਣ ਛਿੜਕੀਆਂ ਖਾਓ। ਤੁਸੀਂ ਕੀ ਸੋਚਿਆ ਸੀ ਰੈਲੀ ਦੇ ਬਾਅਦ ਤੁਹਾਨੂੰ ਸ਼ਾਬਾਸ਼ੀ ਮਿਲੇਗੀ? ਓਏ ਚੁੱਲ੍ਹਾ ਆਪਣਾ, ਬੇਲਨ ਆਪਣਾ, ਅੱਗ ਆਪਣੀ, ਤਵਾ ਆਪਣਾ, ਰੋਟੀ ਕੋਈ ਹੋਰ ਸਟੇਕ ਕੇ ਲੈ ਗਿਆ? ਸਰ ਸਿਲੰਡਰ ਵੀ ਆਪਣੀ। ਓਏ ਬੇਸ਼ਰਮਿਆ, ਸੋਰੀ ਸਰ। ਜਨਾਬ ਅਸੀਂ ਤਾਂ ਕੋਈ ਕਸਰ ਨਹੀਂ ਛੱਡੀ, ਇਲਾਕੇ ਦੇ ਹਰ ਕਾਲਜ ਵਿੱਚ ਹਰ ਨੌਜਵਾਨ ਤੱਕ ਨਸ਼ਾ ਪਹੁੰਚਾਇਆ, ਸਾਡਾ ਤਾਂ ਪੂਰਾ ਕੈਰੀਅਰ ਤਬਾਹ ਹੋ ਗਿਆ। ਉਹ ਤਾਂ ਜਨਾਬ ਪਤਾ ਹੀ ਨਹੀਂ ਲੱਗਾ ਕਦੋਂ ਸਪਾਈਡਰਮੈਨ ਬਣ ਕੇ ਸਿੱਧਾ ਟੈਂਕੀ ਤੇ ਚੜ ਗਿਆ। ਤੇ ਤੁਸੀਂ ਇਹ ਬੈਲਟ ਗਲੇ 'ਚ ਪਾ ਕੇ ਫਾਂਸੀ ਤੇ ਚੜ ਜਾਓ। ਜਨਾਬ ਤੁਹਾਨੂੰ ਇੱਟ ਕਾ ਜਵਾਬ ਪੱਥਰ ਗੱਲ ਦੇਣਾ ਚਾਹੀਦਾ ਜੀ। ਮੈਂ ਤਾਂ ਯੂੰ ਕਹਾਂ ਜੀ, ਬੂਟਾ ਟੈਂਕੀ ਪਰ ਚੜਿਆ ਜੀ, ਥਮੇ ਗਟਰ ਕੇ ਵਿੱਚ ਉਤਰ ਕੇ ਭਾਸ਼ਣ ਦਿਓ, ਲੋਕ ਨਿਊ ਕਹਾਂਗੇ ਮਾਰਾ ਨੇਤਾ ਕਿੰਨਾ ਡਾਊਨ ਟੂ ਅਰਥ ਆ ਜੀ। ਓਏ ਬਕਵਾਸ ਬੰਦ ਕਰ, ਨਹੀਂ ਤਾਂ ਅਪ ਟੂ ਹੈਵਨ ਭੇਜ ਦਾਂਗਾ ਤੈਨੂੰ। ਅੱਛਾ ਜੀ, ਅਗਰ ਮੇਰਾ ਵਸ ਚੱਲੇ ਨਾ ਤਾਂ ਗੱਬਰ ਸਿੰਘ ਵਾਂਗੂ 3 ਗੋਲੀਆਂ ਨਹੀਂ ਬਲਕਿ 6 ਗੋਲੀਆਂ ਪਾ ਕੇ 1.5 ਗੋਲੀਆਂ ਮਾਰ ਕੇ ਤੁਹਾਡੀ ਕਹਾਣੀ ਮੁਕਾ ਦਵਾਂ। ਅੰਕਲ ਜੀ ਸੱਪ ਲੰਘ ਚੁੱਕਾ ਹੈ, ਹੁਣ ਲਕੀਰਾਂ ਪਿੱਟਣ ਦਾ ਕੋਈ ਫਾਇਦਾ ਨਹੀਂ। ਰੌਕੀ ਤੂੰ ਠੀਕ ਕਹਿ ਰਿਹਾ, ਹੁਣ ਤਾਂ ਮੈਨੂੰ ਹੀ ਕੋਈ ਕੜਵਾ ਘੁੱਟ ਪਾਉਣਾ ਪੈਣਾ ਹੈ। ਕੰਮ ਹੋ ਗਿਆ? ਹਾਂਜੀ ਬਾਈ। ਇਹੋ ਜਿਹਾ ਧਮਾਕਾ ਕਰਾਂਗਾ ਨਾ ਕਿ ਬੂਟਾ ਸਿੰਘ ਦੀਆਂ 7 ਪੀੜ੍ਹੀਆਂ ਰਾਜਨੀਤੀ ਦਾ ਨਾਂ ਸੁਣਨ ਤੋਂ ਵੀ ਕੰਬਿਆ ਕਰਨਗੀਆਂ। ਵੈਰੀ ਗੁੱਡ, ਹੁਣ ਪਤਾ ਲੱਗੂ ਵੱਡੇ ਹੀਰੋ ਨੂੰ ਕਿ ਰੌਕੀ ਵਰਗੇ ਵਿਲਨ ਦੇ ਨਾਲ ਪੰਗਾ ਲੈਣ ਦਾ ਕੀ ਹਸ਼ਰ ਹੁੰਦਾ। ਚਲੋ ਏ ਵਾਪਸ ਉੱਥੇ ਆ ਜੀ। ਮੇਰੇ ਵੀਰੋ, ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਸਾਡੇ ਛੋਟੇ ਸੱਦੇ ਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਉਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਅੱਜ ਲੋੜ ਇਸ ਗੱਲ ਦੀ ਹੈ ਕਿ ਵਿਰੋਧੀ ਪਾਰਟੀ ਦੀਆਂ ਚਾਲਾਂ ਤੋਂ ਬਚਿਆ ਜਾਵੇ, ਤਾਂ ਕਿ ਆਪਾਂ ਸਾਰੇ ਇਕੱਠੇ ਹੋ ਕੇ ਉਹਨਾਂ ਲੀਡਰਾਂ ਨੂੰ ਬਚਾਓ ਆਪਣੇ ਆਪ ਨੂੰ।
ਬੂਟਾ ਸਿੰਘ ਨੂੰ ਲੱਭੋ ਬਾਈ ਬੂਟਾ ਬਾਈ ਜੀ ਲੱਭੋ ਬਾਈ ਜੀ ਬਾਈ ਜੀ ਬਾਈ ਜੀ ਬੱਬੀ ਬੂਟੇ ਦੀ ਰੈਲੀ ਚ ਬੱਬ ਧਮਾਕਾ ਹੋ ਗਿਆ ਅੱਛਾ ਗਰੀਬ ਦੀ ਚੜ੍ਹਾਈ ਕਿੱਥੇ ਬਰਦਾਸ਼ਤ ਹੁੰਦੀ ਹੈ ਨਾ ਮੀਰਾਂ ਤੋਂ ਗਰੀਬਾਂ ਨੂੰ ਖਾ ਜਾਂਦੀ ਹੈ ਰਾਜਨੀਤੀ ਇਹ ਸਭ ਵੱਡੇ ਲੋਕ ਦਾ ਖੇਲ ਹੈ ਯਾਰ ਇਹ ਤਾਂ ਬਹੁਤ ਮਾੜੀ ਗੱਲ ਹੈਗਾ ਕਿੱਥੋਂ ਤੁਸੀਂ ਇਹ ਚਾਈਨਾ ਮੇਡ ਬੰਬ ਲੈ ਕੇ ਆਏ ਹੋ ਇੱਕ ਬੰਦਾ ਵੀ ਨਹੀਂ ਮਰਿਆ ਬਟ ਅੰਕਲ ਆਪਣੇ ਰਾਹ ਦਾ ਰੋੜਾ ਤਾਂ ਸਾਫ਼ ਹੋ ਗਿਆ ਉਹ ਨਹੀਂ ਇਹੀ ਤਾਂ ਪ੍ਰੋਬਲਮ ਹੈ ਜਦ ਤੱਕ ਬੋਡੀ ਨਹੀਂ ਮਿਲ ਜਾਂਦੀ ਇਲੈਕਸ਼ਨਸ ਪੋਸਟਪੋਨ ਨਹੀਂ ਹੋ ਸਕਦੇ ਤੇ ਉਹਦੇ ਨਾਲ ਪਬਲਿਕ ਦੀ ਸਿੰਪਥੀ ਵੀ ਹੋ ਜਾਏਗੀ ਬਈ ਮੈਨੂੰ ਤਾਂ ਮੇਰੇ ਫਾਇਦੇ ਨਾਲੋਂ ਨੁਕਸਾਨ ਜ਼ਿਆਦਾ ਲੱਗ ਰਿਹਾ ਹੈ ਤੇ ਚੰਗਾ ਹੁੰਦਾ ਕਿ ਇਹੀ ਬੰਬ ਮੈਂ ਤੁਹਾਡੇ ਉੱਤੇ ਸੁੱਟ ਦਿੰਦਾ ਘੱਟ ਤੋਂ ਘੱਟ ਮੇਰੇ ਰਾਹ ਦੇ ਕੁਝ ਰੋੜੇ ਤੇ ਦੂਰ ਹੋ ਜਾਂਦੇ जैसा कि आप जानते हैं कि बूटा सिंह की रैली में एक बम धमाका हुआ है बम धमाके में कोई हताहत नहीं हुआ कोई मरा नहीं लेकिन आपके आजाद पति आपके आजाद उम्मीदवार बूटा सिंह कहीं गायब हो गए हैं तो पूरा देश और मैं भी ये जानना चाहता हूँ कि आपको कैसा लग रहा है दसा कैसा लग रहा है हाँ जी हाँ जी ऐसा लग रहा है ਖਸਮਾਂ ਨੂੰ ਖਾਣਿਆ ਮੇਰਾ ਪ੍ਰਾਹੁਣਾ ਗੁੰਮ ਗਿਆ ਤੂੰ ਮੁਝਸੇ ਪੁੱਛ ਰਹਾ ਹੈ ਕੈਸਾ ਲੱਗ ਰਹਾ ਹੈ ਹੈ ਮਰਚਣਾ ਆਪਕੋ ਲਗਤਾ ਹੋਗਾ ਕਿ ਇਹ ਵਹੀ ਐਪੀਸੋਡ ਹੈ ਲੇਕਿਨ ਨਹੀਂ ਸਟੋਰੀ ਨਹੀਂ ਹੈ ਜੁੱਤੀ ਵਹੀ ਹੈ ਕੈਮਰਾਮੈਨ ਟੋਨੀ ਕੇ ਸਾਥ ਮੈਂ ਨੀਲਮ ਗੁਪਤਾ ਗੁਪਤ ਵਾਲਾ ਆਪਕੋ ਇੱਕ ਔਰ ਖਬਰ ਬਤਾਨਾ ਚਾਹਤਾ ਹੂੰ ਪਰ 4 ਮਹੀਨੇ ਹੋ ਗਏ ਮੇਰੀ ਤਨਖਾਹ ਤਾਂ ਦੇ ਦੋ ਯਾਰ अब तो बाहर भी गाने लगा हुआ है मर जानिया अब तुझे कैसा लग रहा है बोधी वाले बंदर बूटा जी तुसी ठीक हो बिल्कुल ठीक है जी वेरी गुड हुण एक काम करियो तुसी जिथे हो ना उथी रहो अच्छा जी बाहर ना आयो असि हुण लोकां नु दसांगे कि तुहानू जान दा खतरा है अच्छा जी इस कैंपेन नु असि हुण सिंपथी कैंपेन च तब्दील करांगे ਦੇਖੋ ਜੀ ਮੈਂ ਸਾਰੀ ਉਮਰ ਪੋਲੀਟੀਕਲ ਸਾਇੰਸ ਪੜ੍ਹਾਈ ਹੈ ਜੇ ਸਿੱਧੀ ਉਂਗਲੀ ਨਾਲ ਘਿਓ ਨਹੀਂ ਨਿਕਲਦਾ ਨਾ ਤਾਂ ਉਂਗਲੀ ਟੇਢੀ ਕਰਨੀ ਜ਼ਰੂਰੀ ਹੈ ਠੀਕ ਹੈ ਜੀ ਬਸ ਤੁਸੀਂ ਸੰਪਰਕ 'ਚ ਰਹੋ ਠੀਕ ਹੈ ਓਕੇ ਬਾਏ ਸਤਿ ਸ਼੍ਰੀ ਅਕਾਲ ਜੀ ਦੇਖੋ ਵੀ ਮੁੰਡਿਓ ਰਾਹ ਦੇ ਰੋੜਿਆਂ ਨਾਲ ਬੰਦਾ ਠੇਢਾ ਖਾ ਕੇ ਗਿਰ ਵੀ ਪੈਂਦਾ ਅਤੇ ਉਹਨਾਂ ਹੀ ਰੋੜਿਆਂ ਨਾਲ ਪੁਲ ਵੀ ਬਣਦਾ ਆਪਾਂ ਇਹਨਾਂ ਰੋੜਿਆਂ ਨਾਲ ਪੁਲ ਬਣਾਉਣਾ ਅਤੇ ਇਸ ਲੜਾਈ ਨੂੰ ਆਖਰੀ ਮੁਕਾਮ ਤੱਕ ਪਹੁੰਚਾਉਣਾ ਉਹ ਪਰ ਕੁਛ ਨਹੀਂ ਯਾਰ ਲੜਦੀਆਂ ਫੌਜਾਂ ਹੁੰਦੀਆਂ ਨੇ ਨਾ ਉਹ ਜਰਨੈਲ ਦਾ ਹੁੰਦਾ ਇਹ ਲੜਾਈ ਦਾ ਆਖਰੀ ਹਮਲਾ ਆਪਾਂ ਜਰਨੈਲ ਨੂੰ ਜਿਤਾਉਣਾ ਪਰ ਕੁਛ ਨਹੀਂ ਬਾਕੀ ਦੀ ਪਲੈਨਿੰਗ ਕਰਾਂਗੇ ਘਰ ਜਾ ਕੇ ਆਜੋ ਆਜੋ ਮੈਂ ਲੁੱਟੀ ਗਈ ਮੈਂ ਬਰਬਾਦ ਹੋ ਗਈ ਹਾਂ ਕੀ ਹੈ ਹੁਣ ਪਾਰ ਜਿੰਨੀ ਜ਼ਿੰਦਗੀ ਮੈਂ ਕਿਵੇਂ ਕੱਟਾਂਗੀ ਉਹ ਭਾਬੀ ਤੈਨੂੰ ਕੀ ਹੋ ਗਿਆ ਮੈਂ ਤੇਰਾ ਵੀਰ ਮੈਨੂੰ ਛੱਡ ਕੇ ਚਲਾ ਗਿਆ ਤੂੰ ਮੈਨੂੰ ਪੁੱਛਦਾ ਕੀ ਹੋ ਗਿਆ ਮੈਨੂੰ ਲੱਗਦਾ ਇਸ ਨੂੰ ਕਿਸੇ ਨੇ ਗਲਤ ਖਬਰ ਦੇਤੀ ਉਹ ਭਾਬੀ ਹਾਏ ਵੀਰਬਾ ਵੇ ਤੁਸੀਂ ਤਾਂ ਬੜੇ ਕਲੂਵਰ ਨਿਕਲੇ ਹੈ ਭਾਬੀ ਕਲੂਵਰ ਨਹੀਂ ਕਲੇਵਰ ਉਹ ਜੋ ਵੀ ਹੁੰਦਾ ਹੁੰਦੀ ਤਾਂ ਚੌੜ ਚਲਾਕੀ ਆ ਓਏ ਹੋਏ ਛੇਤੀ ਕਰੋ ਆਪਾਂ ਵੋਟਾਂ ਮੰਗਣ ਜਾਣਾ ਹਾਂ ਚਲੋ ਚਲੋ ਭਾਬੀ ਮੂੰਹ ਵੋਟਾਂ ਮੰਗਣ ਵਾਲਾ ਬਣਾ ਲਓ ਅੱਛਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਇਹਨਾਂ ਨਾਲ ਕੀ ਪਾਣਾ ਵਰਤਿਆ ਹੁਣ ਤਾਂ ਸਾਨੂੰ ਸਿਰਫ ਤੁਹਾਡਾ ਹੀ ਸਹਾਰਾ ਸਾਡਾ ਖਿਆਲ ਰੱਖਿਓ ਆਪਣੀ ਕੀਮਤੀ ਵੋਟ ਸਾਨੂੰ ਜ਼ਰੂਰ ਪਾਓ ਫਿਕਰ ਨਾ ਕਰੋ ਜੀ ਅਸੀਂ ਤੁਹਾਨੂੰ ਵੋਟਾਂ ਦੇਵਾਂਗੇ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਚਲੀਏ ਚਲੋ ਚਲੋ ਭਾਬੀ ਮੈਂ ਤਾਂ ਐਵੇਂ ਸਮਝਦਾ ਸੀ ਤੁਸੀਂ ਤਾਂ ਬਹੁਤ ਗ੍ਰੇਟ ਡਾਕਟਰ ਹੋ ਓਏ ਮੈਂ ਤਾਂ ਹਮੇਸ਼ਾ ਚੰਗੀ ਐਕਟਿੰਗ ਕਰਦੀ ਆ ਭਾਬੀ ਲੋਕੀ ਵੇਖ ਰਹੇ ਨੇ ਸੀਰੀਅਸ ਹੋ ਜਾਓ ਚਲੋ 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 ਵੋਟਾਂ ਮੰਗੀ ਇੱਕ ਤਾਰ ਕੇ ਜਾਣਾ ਏ ਲੋਕਾਂ ਦਾ ਰਾਜ ਲਿਆਉਣਾ ਏ ਜੇ ਇੱਕ ਤਾਰ ਕੇ ਜਾਣਾ ਏ ਲੋਕਾਂ ਦਾ ਰਾਜ ਲਿਆਉਣਾ ਚਮਕਾਉਣਾ ਏ ਤੈਨੂੰ ਬੂਟੇ ਨੂੰ ਬੂਟੇ ਨੂੰ ਬੂਟੇ ਨੂੰ ਬੂਟੇ ਨੂੰ
इलेक्शन की गर्मा गर्मी बढ़ रही है। कल इलेक्शन है। टीडीपी न्यूज चैनल से मैं नीलम गुप्ता गुत्तवाला आपके लिए लेकर आया हूँ एक सनसनीखेज खबर, जिसे सुनने के बाद आसमान गिर जाएगा, धरती फट जाएगी, इलाके में एक तूफान आ जाएगा, राजनीति में एक बड़ी उथल पुथल हो सकती है। इतिहास में ऐसा पहली बार हुआ है कि कल इलेक्शन है और उम्मीदवार का कुछ पता नहीं। मुझे लगता है कि विरोधी दरिंदों ने आजाद उम्मीदवार का कत्ल कर दिया है, बूटा सिंह का कत्ल कर दिया है। जी हाँ, और अपने शर्मनाक काम छुपाने के लिए उसे इस सफेद कपड़े में ढक दिया है। वही कद वही सेहत, 100% दावे के साथ मैं कह सकता हूँ कि ये लाश बूटे की ही है। ये बूटे की लाश नहीं है, कुत्ते की लाश है। तो क्या हुआ? मेरी लाइफ क्या कुत्ते से कम है क्या? 4 महीने हो गए हड्डी। अब वेलकम टू टीडीपी न्यूज़, जिथे असीं अपने सारे श्रोतावां नूं दसना चाहुंदे हां कि इस समय बिलासपुर सीट की वोटां की काउंटिंग जारी है। इस इलाके के चुनिंदा उम्मीदवार MLA बख्तावर सिंह अपने प्रतिबंधी बूटा सिंह तो 292 वोटां तो अगे चल रहे हैं। ओए अंकल जी, मैनू तां पहले ही पता सी कि जित आपणी होणी है। जनाब मैं तां पहले ही कहा सी, भाई सच्चे दिल नाल बंडी होई शराब इक ने इक दिन जरूर रंग लियांदी है। ओ देख लो बलाते लोकां ने बकरे। भाई स्मैक दा नशे ही इदां दा है, जिथे जनाब एक बार टिक टिक लग गई बस लग गई। सच्ची बात तो यो है जी, गांधी जी उतना देश के काम नहीं आए जितना थारे आगे। यो देख लो जी टीवी पर निरा पैसा बोल रहा जी। लो जी 5 साल लिए अपने सलूट तां पक्के है। सर मंत्री बनन तो बाद मैनू भी किसी पक्की नौकरी ते लवा दोगे जी? बस इत्थे ही धक्के जे खांदा फ्री जाना। नहीं वैसे इत्थे भी ठीक ही है जी। सरकार इहदा फैसला बिलासपुर दी ये सीट करेगी। दोनों उम्मीदवार एक दूजे नूं बरोबर दी टक्कर देंदे होए मैदान च डटे होए ने। कीदा पलड़ा कि गाय वॉल्यूम अप कर मैं भाभी, आके न्यूज़ देख ले। अब तू सूरज नूं तो गोली मार, तो खबरां ला खबरां। भाभी न्यूज़ खबरां ही होंदियां। अच्छा टीडीपी न्यूज़ अपने श्रोताओं दा स्वागत करदे होए तुहानूं दसना चाहुंदी है कि तुहाडे एक एक कीमती वोट दा मुल पिया है, तुहाडी मेहनत रंग लियाई है, ते तुहाडे इलाके दे उम्मीदवार बख्तावर सिंह अपने प्रतिद्वंदी बूटा सिंह तो 12,786 वोटा तो हार गए ने। भाई तो जीत गया। हेलो सर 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 जा छेती। ओए जा ओ वीर साडा जीत गया। जीत गया, सच्ची जीत गया। पर सुन अब बढ़िया किया ਭਾਬੀ, ਇਹ ਤਾਂ MLA ਬਣਿਆ। ਫਿਰ ਮੈਂ ਤਾਂ MLA ਨਹੀਂ ਬਣ ਗਈ ਨਾ। ਯਸ ਸਾਰਾ ਜਿੱਤ ਗਿਆ। ਹਾਏ ਹਾਏ ਹਾਏ, ਨਵੀਂ ਸਦਾ ਜਿੱਤ ਗਿਆ। ਹਾਏ ਹਾਏ, ਬੇਮਾਹੀ ਮੇਰਾ ਜਿੱਤ ਗਿਆ। ਸੁਣ, ਇੰਨੀ ਖੁਸ਼ੀ ਦੀ ਗੱਲ ਹੈ, ਤੂੰ ਰੇਪ ਕਰ ਦੇ। ਓ ਭਾਬੀ, ਰੇਪ ਨਹੀਂ ਰੈਪ ਹੁੰਦਾ। ਓ ਜੋ ਵੀ ਹੁੰਦਾ ਹੁੰਦਾ ਤਾਂ ਰੌਲਾ ਛੋਲਾ ਗਿਆ ਨਾ। ਪਾ ਦੇ ਪਾ ਦੇ ਰੀਮਿਕਸ। ਯੋ ਵੀ ਸਟੇ ਵਿਨਿੰਗ ਬੰਮ ਦ ਬਕਟ ਦ ਬਟ ਵੀਰ ਸਦਾ। ਤੂੰ ਜੋ ਕਹਿਣਾ ਇਹਦਾ ਮਤਲਬ ਤਾਂ ਇਹ ਹੈ ਨਾ ਕਿ ਬੂਟਾ ਜਿੱਤ ਗਿਆ। ਯਸ ਤਾਂ ਫਿਰ ਚੱਕ ਦੇ। PA साहब, एक गल दसा तुहानूं, लोकां दा की कसूर है? साडी समैक नकली निकली है। जनाब लगता है शराब च ज्यादा मिलावट हो गई, इसे करके लोकां ने साडी कदर नहीं पाई। लोकां का भी पता नहीं लगता भाई, नोट कीते ले लिया, वोट किस नूं पा देहां। वैसे तां मैं चिंता ना करो जी, मारे अद्धे नोट नकली ते। लोक भी अजकल ज्यादा सियाने हो गए यार, इत्थे बैठे गल्लां ना जुड़ी जाओ, जाके रसोई चो की चक के लियाओ, साहब दे पैर चसो। मैं हुणे लैके आया। चेयरमैन साहब,
ਸਾਡਾ ਸਾਰਿਆਂ ਦਾ ਕੈਰੀਅਰ ਤਬਾਹ ਹੋ ਗਿਆ ਇਸ ਘਟਨਾ ਦੇ ਨਾਲ। ਸਾਡੀ ਕੀਤੀ ਕਰਾਈ ਸਾਰੀ ਕੂਚ ਪੈ ਗਈ। ਭਾਜੀ ਹੁਣ ਤਾਂ ਬੂਟਾ ਵੀ ਇਲੈਕਸ਼ਨ ਜਿੱਤ ਗਿਆ, ਹੁਣ ਤੇ ਪੈਸੇ ਦਿਲਾ ਦੇ ਯਾਰ। ਮੈਂ ਮੰਦਿਰ ਤੇ ਜਾ ਕੇ 11 ਰੁਪਏ ਦਾ ਪ੍ਰਸ਼ਾਦ ਚੜਾਵਾਂਗਾ। ਭਾਜੀ ਮੇਰੀ ਬਾਤ ਤਾਂ ਸੁਣੋ। ਹੈਲੋ, ਉਹ ਗੁਪਤਾ ਗੁੱਤ ਵਾਲੇ ਜੀ। ਹਾਂਜੀ ਹਾਂਜੀ। ਅਰੇ ਆਪਕੇ ਲਈ ਇੱਕ ਖੁਸ਼ੀ ਕੀ ਖਬਰ ਹੈ ਸਰ। ਕਿਆ ਸਰ, ਬਾਤ ਗਏ ਮੇਰੀ ਤਨਖਾਹ ਦੇਣੇ ਕੋ? ਓ ਨਹੀਂ ਜੀ, ਤਨਖਾਹ ਦੇਣੇ ਕੇ ਲਈ ਨਹੀਂ, ਮਾਨ ਗਏ, ਸਰ ਨੇ ਆਪਕੋ ਨੌਕਰੀ ਸੇ ਨਿਕਾਲ ਦਿਆ ਹੈ। ਅਬ ਬਰਖਾਸਤ ਹੋ ਗਏ ਆਪ, ਇੰਜੋਏ ਕਰੀਏ ਲਾਈਫ ਕਿੰਗ ਸਾਈਜ਼। ਨੌਕਰੀ ਵੀ ਗਈ, ਪੈਸੇ ਵੀ ਗਏ, ਹੁਣ ਕੀ ਕਰਾਂਗਾ ਮੈਂ? ਓਏ ਤੇ ਮੈਂ ਜਾਂਦਾ ਮੰਦਿਰ ਤੇ। ਓ ਮੈਂ ਨਹੀਂ ਖੇਡਣਾ ਯਾਰ, ਉਹ ਬੜਾ ਤੁਹਾਡਾ ਚੈਨਲ ਯਾਰ, ਤੂੰ ਯਾਰ। ਹੈਲੋ, ਸਤਿ ਸ਼੍ਰੀ ਅਕਾਲ ਸਰ। ਹਾਂਜੀ ਹਾਂਜੀ, ਗੱਲ ਕਰਾਉਣਾ ਜੀ। ਸੀਐਮ ਸਾਹਿਬ ਦਾ ਫੋਨ ਹੈ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ। ਤੂੰ ਤਾਂ ਬੜੀਆਂ ਗੱਲਾਂ ਮਾਰਦਾ ਸੀ, ਇਹ ਕਰ ਦਾਂਗਾ ਉਹ ਕਰ ਦਾਂਗਾ, ਆਹ ਕੀ ਕਰਤਾ? ਸਰ ਜੀ, ਲੋਕਾਂ ਦਾ ਕੀ ਪਤਾ ਉਹਨਾਂ ਨੂੰ ਕਦ ਅਕਲ ਆ ਜਾਏ। ਬਥੇਰਾ ਪੈਸਾ ਵੰਡਿਆ, ਬਥੇਰਾ ਨਸ਼ਾ ਵੰਡਿਆ, ਪਰ ਅਸੀਂ ਤਾਂ ਪਰਪੁਰ ਨੂੰ ਮਾਰ ਗੋਲੀ। ਹੁਣ ਇੱਕੋ ਤਰੀਕਾ ਬਚਣ ਦਾ, ਬੂਟਾ ਸਿੰਘ ਨੂੰ ਆਪਣੀ ਪਾਰਟੀ 'ਚ ਲੈ ਲੈ। ਬੂਟਾ ਸਿੰਘ ਨੂੰ? ਹਾਂ, ਇਹ ਕੰਮ ਹੋ ਗਿਆ ਤੇ ਤੇਰੀ MP ਦੀ ਟਿਕਟ ਪੱਕੀ, ਸਮਝਿਆ? ਜੋ ਹੁਕਮ ਸਰਕਾਰ, ਜੋ ਹੁਕਮ। ਮੈਂ ਹੁਣੇ ਹੀ ਚੱਲਿਆ। ਓਏ ਸ਼ਰਮਾ ਜੀ, ਲਵਲੀਨ ਕਿੱਥੇ? ਅੰਦਰ ਹੈ ਸਰ, ਪੈਸੇ ਮੈਂ ਸਮਝ ਗਿਆ ਜੀ, ਆਈਡੀਆ ਇਹ ਵੀ ਘੈਂਟ ਹੈ। ਸਾਰਿਆਂ ਨੇ ਫੈਸਲਾ ਕੀਤਾ ਸੀ ਰਲ ਕੇ, ਬਿਲਕੁਲ ਠੀਕ ਠਾਕ ਸੀ। ਹਾਂ, ਬਹੁਤ ਹੀ ਖੁਸ਼ੀ ਦੀ ਗੱਲ ਆ, ਉੱਥੋਂ ਹੀ ਸਾਰਾ ਫਿਰ ਮੈਂ ਦੱਸੀ ਜਾਂਦਾ ਸੀ ਇਹਨਾਂ ਨੂੰ। ਬਾਅਦ ਕਰਦਾ। ਬਿਲਾਸਪੁਰ ਇਲਾਕੇ ਦੇ ਲੋਕਾਂ ਦੀ ਸ਼ਾਨ, ਲੋਕਾਂ ਦੀ ਜਿੰਦ ਜਾਨ, ਜਿਹਨਾਂ ਨੇ ਰਾਜਨੀਤੀ ਦੇ ਵੱਡੇ ਵੱਡੇ ਥੰਮਾਂ ਦੀਆਂ ਜੜਾਂ ਹਿਲਾ ਕੇ ਰੱਖ ਦਿੱਤੀਆਂ ਨੇ, ਅੱਜ ਅਸੀਂ ਉਹਨਾਂ ਦੇ ਪੁੱਤਰ। ਉਸ ਦਿਨ ਤੂੰ ਸਹੀ ਕਹਿ ਰਿਹਾ ਸੀ, ਜਦ ਬੰਦਾ ਸਕਸੈਸਫੁਲ ਹੁੰਦਾ ਹੈ ਤਾਂ ਉਸਦੇ ਜੋਕ ਨੂੰ ਵੀ ਲੋਕ ਸੀਰੀਅਸਲੀ ਲੈਂਦੇ ਨੇ। ਇਹ ਕੀ ਹੈ? ਅਤੇ ਜਦ ਬੰਦਾ ਫਲੋਪ ਹੋ ਜਾਂਦਾ ਹੈ ਤਾਂ ਉਸਦੀ ਸੀਰੀਅਸ ਗੱਲ ਨੂੰ ਵੀ ਲੋਕ ਜੋਕ ਕਹਿੰਦੇ ਨੇ। ਅੱਜ ਭਗਤਾਵਰ ਸਿੰਘ ਵੱਲ ਜੋਰਾਵਰ ਸਿੰਘ ਤੁਹਾਡੇ ਅੱਗੇ ਇੱਕ ਜੋਕ ਬਣ ਕੇ ਖੜਾ ਹੈ। ਤੁਸੀਂ ਚਾਹੋ ਤਾਂ ਮੇਰੇ ਉੱਤੇ ਹੱਸ ਸਕਦੇ ਹੋ ਅਤੇ ਚਾਹੋ ਤਾਂ ਮੇਰੀ ਗੱਲ ਸੀਰੀਅਸਲੀ ਲੈ ਸਕਦੇ ਹੋ। ਜੀ, ਮੈਂ ਤਾਂ ਤੁਹਾਡੇ ਲਈ ਸੀਐਮ ਸਾਹਿਬ ਦਾ ਇੱਕ ਸੰਦੇਸ਼ ਲੈ ਕੇ ਆਇਆ। ਸੀਐਮ ਰੂਪਨ, ਤੁਸੀਂ ਕਹਿੰਦੇ ਹੁੰਦੇ ਸੀ ਨਾ ਕਿ ਜਦੋਂ ਲੋਕੀ ਜਾਣ 'ਤੇ ਬੰਦਾ ਅਰਸ਼ 'ਤੇ ਹੁੰਦਾ ਹੈ ਔਰ ਜਦੋਂ ਲੋਕੀ ਜਾਣ 'ਤੇ ਬੰਦਾ ਫਰਸ਼ 'ਤੇ, ਅਤੇ ਅੱਜ ਦੇਖੋ ਪਾਪਾ ਜੀ ਤੁਹਾਡੇ ਘਰ ਦੇ ਫਰਸ਼ 'ਤੇ ਖੜੇ ਨੇ। ਰੂਪਨ, ਜਿਸ ਪਿਆਰ ਲਈ ਤੁਸੀਂ ਇੰਨੀ ਔਖੀ ਲੜਾਈ ਲੜੀ, ਅੱਜ ਘੱਟ ਤੋਂ ਘੱਟ ਉਹਦੀ ਜਿੱਤ ਤਾਂ ਸਵੀਕਾਰ ਕਰ ਲਓ। ਜਿੱਤ ਕਿਹੜੀ ਜਿੱਤ ਬਈ? ਔਰ ਅੱਜ ਪਾਪਾ ਜੀ ਇੱਥੇ ਵੋਟਾਂ ਲਈ ਨਹੀਂ, ਸਾਡੇ ਪਿਆਰ ਵਾਸਤੇ ਆਏ ਨੇ। ਉਹ ਬਈ, ਸਾਨੂੰ ਵੀ ਦੱਸ ਦਿਓ ਕੀ ਵਿਚਾਰ ਪਈਆਂ ਪਾਈ ਜਾਂਦੇ ਹੋ? ਆਹ ਜਿੱਤ, ਲੜਾਈ, ਵੋਟ ਬੈਂਕ ਤੇ ਅਰਸ਼ ਫਰਸ਼। ਵਾਟ ਡੂ ਯੂ ਮੀਨ ਬਾਈ ਦੈਟ? ਹਾਊ ਡੂ ਯੂ ਡੂ? ਹਾਂ, ਇਹਨਾਂ ਦਾ ਮਤਲਬ ਹੈ ਕਿ ਸਾਨੂੰ ਮਤਲਬ ਤਾਂ ਸਮਝਾਓ ਕਿ ਇਹਦਾ ਮਤਲਬ ਕੀ ਹੈ। ਹਾਂ, ਜਾ ਜਾ ਜਾ। ਮਤਲਬ ਜੀ, ਜਿਵੇਂ ਕਹਿੰਦੇ ਹੁੰਦੇ ਆ ਨਾ ਜੀ, ਹਮ ਬਨੇ ਤੁਮ ਬਨੇ ਇੱਕ ਦੂਜੇ ਕੇ ਲੀਏ ਹੋਤਾ ਹੈ ਨਾ ਜੀ। ਓ ਤੇਰੀ, ਅੱਛਾ, ਤਾਂ ਇਹ ਸਾਰਾ ਡਰਾਮਾ। ਅੱਛਾ ਪ੍ਰੋਫੈਸਰ ਸਾਹਿਬ, ਹਾਂਜੀ, ਤੁਸੀਂ ਤਾਂ ਸਿਆਣੇ ਬਹਿਣੇ ਬੰਦੇ ਹੋ ਤੇ ਤੁਸੀਂ ਤਾਂ ਮੈਨੂੰ ਦੱਸੀ ਨੀ ਇਹ ਗੱਲ। ਬੂਟਾ ਸਿੰਘ ਜੀ, ਇਹ ਮੈਨੂੰ ਆਪ ਪਤਾ ਹੁੰਦੀ ਤਾਂ ਹੀ ਮੈਂ ਤੁਹਾਨੂੰ ਦੱਸਦਾ ਨਾ। ਤੁਹਾਨੂੰ ਵੀ ਨੀ ਪਤਾ?
तेरे पाए हुए स्यापे ने हैं। एक मिनट अंदर हाँ। मैं बड़ा पुराना साफ का बहुत प्यार कर देने अपने वीर नू बचपन तो बड़े लाड़ा नाल पालिया घरेलू प्यार ऐसा ही हुंदा अच्छा ताड़े घरां च भी तां ऐसा ही चलदा नहीं प्रोफेसर साहब हां जी हां जी आ रेडियल टायर जी नू भेजियो जाओ जी जाओ जाओ आजा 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 चले जाओ चले जाओ तुहानू भी बहुत प्यार करनगे नहीं जी प्रोफेसर साहब तुसी आ जाओ नहीं नहीं जी तुसी इत्थे आ जाओ आपां इत्थे गल कर लैने आ आजो आजो ओ जासोए करती लाल मेरी ते गल देखो जी ए तो तुहाडे घर दा मसला सी मैं एक पॉलिटिकल मसला लेके आया तुहाडे कोल दसो सीएम साहब कहंदे ने कि तुसी साडी पार्टी ज्वाइन कर लो मैं तां कहना जिहड़ी गल आपां उस दिन सोचदे सी ओह डन करके ए फेर काबू च आउंगे एक मिनट तू इधर आ तू परा रह ऐसे तरह ही अपना काम जब हो सकते हैं तो महीने का कम कर देंगे सरदार साहब जी असी तुहाडी मंग मंजूर कर दे हां पर इहदे नाल नाल साडी भी एक छोटी जी शर्त है जी दसो साडा यह फैसला है कि सरदार बूटा सिंह जी नूं एक महीने लिए सूबे का चीफ मिनिस्टर बनाया जाए जी मैं जरा एक ਵੇਖ ਲੈ ਕਿੰਨੀ ਗੁੱਟ ਪਈ ਆਵੇ ਆ ਜਸ ਵੀ ਝਾਂਪਿਆ ਗਿਆ ਸਰ ਜੀ ਭਾਬੀ ਜੀ ਇੱਕ ਗਲਾਸ ਪਾਣੀ ਮਿਲੇਗਾ ਅੰਦਰ ਆ ਜਾ ਫ੍ਰਿਜ ਚੱਲਦਾ ਜਿਵੇਂ ਤੁਹਾਨੂੰ ਨਹੀਂ ਨਹੀਂ ਮੈਂ ਘਰੇ ਜਾ ਕੇ ਪੀਲੂੰਗਾ ਜੀ ਤੇਰੀ ਮਰਜ਼ੀ ਛੀ ਡਨ ओके थैंक यू वेरी मच बहुत बहुत मुबारक मुबारक जी मुबारक बहुत बहुत मुबारक चंगा सत श्री अकाल सत श्री अकाल सत श्री अकाल सत श्री अकाल लव यू लव यू चीफ मिनिस्टर दी घर वाली बन जाना तू यस मिसेस चीफ मिनिस्टर चीफ नहीं चीफ जो भी हुंदा हुंदा तो सब तो उत्ते ही आ ना ओए ਲੈ ਵੀ ਮਿਲ ਗਿਆ ਹੁਣ ਮੈਨੂੰ ਸੌਣ ਵੇਲੇ ਗੁੱਡ ਨਾਈਟ ਕਹਿ ਦਿਆ ਕਰੀ ਕਿਉਂ ਸੀ ਐਮ ਓ ਸੋਇਆ ਕਰਾਂਗੇ ਅੱਜ ਇੱਕ ਇਤਿਹਾਸਿਕ ਦਿਨ ਹੈ ਇਤਿਹਾਸ ਸਾਲਿਓ ਅੱਜ ਤੁਹਾਡੇ ਨਾਲ ਮੈਂ ਬਹੁਤ ਨਾਰਾਜ਼ ਹਾਂ ਓਏ ਅੱਜ ਤੁਹਾਡੀਆਂ ਚੜ੍ਹਾਈਆਂ ਹੋਈਆਂ ਅਤੇ ਕੱਪੜੇ ਕਿਸੇ ਹੋਰ ਡਰੈਕ ਕਲੀਨ ਤੋਂ ਲੈ ਲਏ ਉਹ ਚੁੱਪ ਕਰ ਯਾਰ ਉਹ ਅੱਜ ਤਾਂ ਕੱਪੜੇ ਆਪਣੇ ਨੇ ਬੂਟਾ ਸਿੰਘ ਜੀ ਨੂੰ ਸਰ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਜਿੰਨਾ ਤੁਸੀਂ ਮੈਨੂੰ ਪਿਆਰ ਦਿੱਤਾ ਔਰ ਮੈਂ ਕਦੇ ਇਸ ਅਚੀਵਮੈਂਟ ਬਾਰੇ ਸੋਚਿਆ ਨਹੀਂ ਸੀ ਬਸ ਲੋਕਾਂ ਦੇ ਪਿਆਰ ਸਦਕਾ ਅਤੇ ਲੋਕਾਂ ਦੇ ਸਹਿਯੋਗ ਸਦਕਾ ਇਸ ਮੁਕਾਮ 'ਤੇ ਪਹੁੰਚੇ ਪਰ ਅੱਜ ਮੈਂ ਤੁਹਾਨੂੰ ਇਸ ਸਟੇਜ ਤੋਂ ਇਹ ਯਕੀਨ ਦਿਵਾਉਣਾ ਕਿ ਜੋ ਲੋਕਾਂ ਦੇ ਹੱਕ ਦੇ ਲੋਕਾਂ ਦੇ ਪੱਖ ਦੇ ਫੈਸਲੇ ਅਸੀਂ ਕਰਾਂਗੇ ਉਹ ਤੁਹਾਨੂੰ ਬੜੀ ਜਲਦੀ ਨਜ਼ਰ ਵੀ ਆਉਣ ਲੱਗ ਜਾਣਾ ਮੈਂ ਬੂਟਾ ਸਿੰਘ ਤੇ ਮੈਂ ਗੁਲਾਬੋ ਉਹ ਭਾਬੀ ਬਹਿ ਜਾ ਬਹਿ ਜਾ ਬਹਿ ਜਾ ਮੈਂ ਬੂਟਾ ਸਿੰਘ ਸੰਵਿਧਾਨ ਦੀ ਕਸਮ ਖਾਂਦਾ ਹਾਂ ਅੰਕਲ ਜੀ ਕੀ ਹੈ ਇਹ ਉਸ ਸਰਮਨੀ ਤੋਂ ਬਾਅਦ
मेरी और लवलीन दी रिंग सेरेमनी पक्की सी ना? नेवर। की मतलब? तुसी तां कहंदे सी पॉलिटिशियन और बिजनेसमैन दा नौ मास दा रिश्ता हुंदा है। नौ कट्टन वास्ते की चाहिदा हुंदा है? कैंची। हाँ, साड़ी पार्टी दा चो निशान की है? कैंची। हाँ, तां सोच तेरा नाव कटिया गया। की मतलब? ओए शादी दे कार्ड तो तेरा नाव कटिया। थैंक यू वेरी मच। मेरी भी एक तमन्ना पूरी करवा दो जी। महीने के वास्ते सीएम साहब नाल पीए लवा दो जी। नहीं वैसे थोड़े नाल भी ठीक ही है जी। भाई क्या दसा थानू, जिंदगी में पहली बार गया था बिजली का बिल भरन। अद्धा घंटा खड़ा रहा लाइन में, ता कदे जमा होया। नाले लीडरी कोई हुण बहुते फायदे वाला सौदा नहीं रहा। मैनू तो ए लगा भाई हुण इट्टां का पट्ठा दोबारा चालू करना ही पैना। मैनू पूरे चार दिन हो गए सलूट बजे नू, बिना सलूट तो मेरे गल तो नीचे चाह नहीं उतरदी। मैनू भी लगदा हुण फिर दोबारा पंसारी दुकान खोलनी पैनी है। ठीक आख्या भाई, की दसा भरावा, लाल बत्ती गड्डी चो पट के ऐ सुटती जिवें खेत चो मूली पट के सिटी दी है। तुहानू तो पता ही है पिछले 15 साल तो 1 किलोमीटर भी आदत नहीं मैनू लाल बत्ती तो बिना चलन दी। लगता उही काम दोबारा करना पऊ तूड़ी दे टाल वाला। मैनू तां गनमैन तो बिना सैर करन दी आदत नहीं, हुण ऐसी आदत पई है नेपाली नू गन फड़ा के लैके आया। मैनू लगता बई दोबारा तो फिर कब्जे लैण वाला काम शुरू करना पैना। ओ भरावा ਇਹਦਾ ਮੂੰਹ ਪਾਸੇ ਨਾ ਰੱਖੀ, ਕਿਤੇ ਸਾਡੇ ਵੱਲ ਨੂੰ ਨਾ ਖੋਲ ਦੇਈ। ਚਿੰਤਾ ਨਾ ਕਰੋ ਚੇਅਰਮੈਨ ਸਾਹਿਬ, ਖਾਲੀ ਹੈ। ਜਿਹੋ ਜਿਹੇ ਸਾਡੇ ਦਿਨ ਚੱਲਦੇ ਪਏ ਨਾ, ਇਹ ਖਾਲੀ ਵੀ ਚੱਲ ਪੈਂਦੀਆਂ ਹੁੰਦੀਆਂ। ਸੱਚ ਆਖਦਾ ਭਰਾਵਾ,